नगर निगम हाउस जलंधर की बैटिंग शुरू होने से पहले ही नगर निगम सफाई मजदूर फाउंडेशन के प्रधान चंदन गरेवाल ने ऐतराज जताते हुए कहा कि मुलाजिमों की भर्ती में जो कटौती की जा रही है वह सरासर गलत है। उन्होंने हाउस बैठक में बैठे काउंसलरों से विनती की कि वह यह मसला पास ना करें, अन्यथा वह हड़ताल पर बैठेंगे और शहर की खराब होने वाली सफाई व्यवस्था की जिम्मेदारी सरकार व काउंसलर की होगी। इस बैठक में 80 में से 10 पार्षद गैर हाजिर पाए गए। बैठक मेयर जगदीश राजा के आदेशों पर जीरो ओवर के साथ शुरू हुई। इस दौरान सबसे पहले सीनियर डिप्टी मेयर सुरेंद्र कौर, काउंसलर परमजीत सिंह रेरू, दीपक कालिया ने शहर की सफाई व्यवस्था, पानी किल्लत की समस्या के साथ साथ स्ट्रीट लाइट व्यवस्था के मसले उठाए। इस दौरान सुरेंद्र कौर ने शहर में हरियाली के लिए पेड़ पौधे लगाने की मांग की, जिसे मेयर साहब ने मंजूर किया। एनकाउंटर न्यूज जलंधर से विष्णु और वरुण अग्रवाल की रिपोर्ट। मुलायम सस्पेंड करने बड़ी तेजी ने दौड़ता अपने मुद्दे वाली फटाफट दौड़ दे सारे जने मुलाजिम एक दिन लेट होता चेक सस्पेंड करने तुरद नजर आते सैलरी उधर ना मिले आपा भी करांगे उधर तुहाडे मुलाजिम पिछे है इन्हां नूं भी अज तक नहीं मिली इह भी बेचारे रोंदे आ इह भी बलान तां बंदे बाहर चंगे सीगे असीं तां चंगे डेपुटेशन दे आ के फस गए इत्थे लोकां बाजा मार तो उधरले बाजा मार रहे पैसे दे रहे उधर की करियो कहिंदे जी ते उहनां लै के दे ने सिद्धू कोलों चेक बहुत परेशान है ਸਾਡੀ ਸੈਲਰੀ ਨਹੀਂ ਦੇ ਰਹੇ ਅੱਗੇ ਸਾਨੂੰ ਮੇਅਰ ਸਾਹਿਬ ਕਮਿਸ਼ਨਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮਾਰਚ ਅਪ੍ਰੈਲ ਦਾ ਮਹੀਨਾ ਲੰਘ ਲੈਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਸੁਝਾਅ ਕਰ ਦਾਂਗੇ ਪਰ ਅੱਜ 25 ਤਰੀਕ ਹੋ ਗਈ ਹੈ ਮਈ ਮਹੀਨੇ ਦੀ ਸੈਲਰੀ ਅੰਦਰ ਸਾਡੇ ਖਾਤੇ 'ਚ ਨਹੀਂ ਆਈ ਅਸੀਂ ਬਾਰ ਬਾਰ ਰਿਕੁਐਸਟ ਕਰੀ ਜਾਂਦੇ ਹਾਂ ਮੁਲਾਜ਼ਮ ਬਹੁਤ ਪਰੇਸ਼ਾਨ ਹੈ ਘਰੋਂ ਬਹੁਤ ਪਰੇਸ਼ਾਨ ਹੋ ਚੁੱਕਾ ਬੈਂਕਾਂ ਤੋਂ ਡਿਫਾਲਟਰ ਹੋ ਚੁੱਕੇ ਹਾਂ ਇਹ ਸਾਡੀ ਸੈਲਰੀ ਸਾਡੇ 10 ਤਰੀਕ ਤੋਂ ਪਹਿਲਾਂ ਜਿੱਦਾਂ ਪਿਛਲੀ ਸਰਕਾਰ 'ਚ ਆ ਰਹੀ ਸੀਗੀ ਇਹ ਸਰਕਾਰ 'ਚ ਇਦਾਂ ਦਾ ਕੀ ਹੋ ਗਿਆ ਕਿ ਜਿਹੜਾ ਸਾਡੀ ਸੈਲਰੀ ਬੰਦ ਹੋ ਰਹੀ ਹੈ ਠੇਕੇਦਾਰਾਂ ਨੂੰ ਪੈਸੇ ਦਿੱਤੇ ਜਾ ਰਹੇ ਠੇਕੇਦਾਰਾਂ ਨੂੰ ਪੈਸੇ ਦਿੱਤੇ ਜਾ ਰਹੇ ਆ ਸਾਰੇ ਪਾਸੇ ਪੈਸੇ ਦਿੱਤੇ ਜਾ ਰਹੇ ਆ ਕਿ ਸਾਡੀ ਸੈਲਰੀ ਨਹੀਂ ਮਿਲੇਗੀ ਤੁਹਾਡੇ 'ਚ ਮੁਲਾਜ਼ਮ ਜਿਹੜੇ ਕਿਹੜੇ ਹੈਗੇ ਨੇ ਕਿਹੜੇ ਸਾਰੇ ਕੱਟ ਗਏ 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 ਸਰ ਕਿੰਨੇ ਸਟਾਫ ਹੈ ਕਿੰਨੀ ਫੈਮਿਲੀ ਸਾਰੀ ਇਹਨਾਂ ਮਤਲਬ ਕਿ ਸਾਰੀ ਪ੍ਰੋਵਾਈਡ ਕਰ ਰਹੀ ਹੈ 8000 ਮੁਲਾਜ਼ਮ ਹੈ ਜੀ ਘੱਟੋ ਘੱਟ ਹਾਂਜੀ ਸਾਰੀ ਸਾਰੀ ਫੈਮਿਲੀ ਸਫਰ ਕਰ ਰਹੀ ਹੈ ਇਹ ਚਾਹੇ ਸੀਵਰਮੈਨ ਯੂਨੀਅਨ ਹੋਵੇ ਚਾਹੇ ਜਿਹੜੀ ਮਰਜ਼ੀ ਯੂਨੀਅਨ ਹੋਵੇ ਹਰ ਬੰਦਾ ਇਹ ਚ ਸਫਰ ਕਰ ਰਿਹਾ ਹੈ ਸਟੂਡੈਂਟ ਲੈ ਕੇ ਕਲਾਸ 4 ਯੂਨੀਅਨ ਤੱਕ ਕਲਾਸ 4 ਬੰਦਾ ਹਰ ਬੰਦਾ ਸਫਰ ਕਰ ਰਿਹਾ ਠੀਕ ਹੈ ਥੈਂਕ ਯੂ ਇੱਕ ਮਿੰਟ ਮੈਡਮ ਐਜ਼ ਅ ਬਿਲਡਿੰਗ ਕਲਾਸ ਬਿਲਡਿੰਗ ਬਣਾਈ ਕਲਾਸ ਦੇ ਤੌਰ ਤੇ ਕੰਮ ਕਰ ਰਹੇ ਹਾਂਜੀ ਹਾਂਜੀ
परेशानी हो रही हर घर पर अज कर कल कर मंगलवार मैं जाना बुधवार जाना कि साडे बच्चे नहीं ते साडे परिवार ने 8000 मुलाजम इस इंस्टीट्यूट जे काम करदा उहना परिवार डिस्टर्ब नहीं हुंदा कोई गल नहीं सुनते हैं तनखा करनी उपर जाके जो गल करते हैं जी गल होंगी जी गल करते हैं कि सानू सैलरी नहीं चाहिए है सिद्धू साहब जो भी आते हैं अपना पिछले दौरा करके चल गए मुलाजिम सस्पेंड करते कभी उन्होंने आके पूछे मुलाजिम तनखावां की दिक्कत है मैं दसो साढ़े डीए पेंडिंग पे कमीशन पेंडिंग है जो कैप्टन साहब ने अपनी इलेक्शन मैनीफेस्टो रखा से जो मैं मेरी सरकार बनूगी कांग्रेस मैं तुम्हें ऑन द स्पॉट 6 महीने पे कमीशन लाऊंगा 2 साल हो गए सरकार वाले डीए नहीं देंगे पे कमीशन सानू कित्थे लाना बुधवार तो दफ्तर स्ट्राइक बंद हो सारी यूनियन बंद हो शिव दयाल भगत एंड अदर प्रभ दयाल भगत खालसा जी श्रीमती हनाम कौर मदन लाल श्रीमती गुरजिंदर कौर खालसा जी श्रीमती सुरिंदर कौर मदन लाल बागरी खालसा जी श्रीमती अमर देवी मदरो श्री प्रभ दयाल भगत खालसा श्रीमती गुरबचन कौर मदरो चौधरी सुंदर सिंह MLA जी श्री देशराज कजन मदरो श्री सुशील लिंबू जी मैं समूह और उसमें बेनती करता कि इन्होंने दुनिया आत्मा प्रति खड़े होकर 2 मिनट का मौन धारण करें जे कोई ना लिखाना चाहो तो लिखा के चलो फिर साहब एक तो मदर का भी है जी जो भी ना लिखा जाए जी भगवान नाम लिखा जाए जी
ਨਹੀਂ ਕਿਦੋਂ ਬੋਲਣ 2000 ਕਿਦੋਂ ਬੋਲਣ ਸਾਨੂੰ ਟਾਈਮ ਮਿਲ ਸਕੇ ਇਹ ਮੇਰੀ ਬੇਨਤੀ ਹੈ ਤੁਸੀਂ ਸਟਾਰਟ ਕਰ ਦਿਓ ਤੁਹਾਡੇ ਤੋਂ ਸਟਾਰਟ ਕਰ ਦਿਓ ਉਸ ਤੋਂ ਬਾਅਦ ਤੁਹਾਡੇ ਤੋਂ ਦੋ ਤਿੰਨ ਤੋਂ ਬੋਲਣ ਵਾਲੀ ਬਾਤ ਟਾਈਮ ਲਿਮਿਟ ਹੋਣੀ ਚਾਹੀਏ एक मेरी बेनती हो रहा है क्योंकि सारू थोड़े कन्फर्म भी अजय है कि नुमाइंदा कौन सो कि वार्ड तो अपना वार्ड नंबर जरूर बोल रहे एक दो बार एक बार फिर उसका पता लग गया मैं वार्ड नंबर 4 तो पटन सिंह रेलू सरदार जमेर साहब मुर्शिद साहब मैं मीटिंग सब तो पहले अपने वार्ड की गल रखा मेयर साहब मेरे वार्ड से ट्यूबवैल का वर्क आर्डर हो गया 1 साल हो गया मैं आज नगर निगम के अफसर की कार गुजारे की गल करूँगा और मैं पिछलिया 2 मीटिंग भी कह चुका कि गर्मियाँ है और ट्यूबवैल आया जाए 1 साल हो गया 1 साल वर्क आर्डर पर काम नहीं शुरू हो बड़े असं अफसर के भी गेड़े ला चुके हाँ पर लोग सफर करते हैं पर मैं ये कहूँगा कि तुम मेरे एक तो सवाल जो और सुन के तुम जरूर किसी ना किसी अफसर की ड्यूटी फिक्स करोगे कि जोड़ा गांह वास्ते यह काम ना हो असी सर्दियों से एस्टीमेट बनाई देता कि गर्मियों ट्यूबवैल ला सकें पर अफसर कोई एक जरूरी नहीं समझते कि लोग तिहाए मर जाए ये आप अपनी मौत करते हैं और ये जरूर गौर की जाए इस तरह मेरा ट्यूबवैल एक हरगो ने वो भी फेल हो चुका वो बारे भी कुछ नहीं किया गया और इस अलावा मेयर साहब मेरे वार्ड सीवरेज की प्रॉब्लम बहुत ज़्यादा मैं अगे भी कहा कि मेरा वार्ड का कुछ हिस्सा जोड़ा आ जैते वाले जो जोड़ते हो तो असं रेरू पिंड बहुत लास्ट बैठे हैं साडा सीवरेज का उत्थों डिस्चार्ज नहीं होंगे इस करके सू बड़ी दिक्कत आती है और लाइन जुड़ जाए और सू राहत मिल सके ਸਭ ਨੂੰ ਜਿਹੜੇ ਆਫੀਸਰਸ ਹੈਗੇ ਉਹਨਾਂ ਦੇ ਨਾਮ ਨਹੀਂ ਪਤਾ ਨਹੀਂ ਇੱਕ ਵਾਰ ਇੰਟਰੋਡਕਸ਼ਨ ਮਿਲਾ ਦੀ ਆਪਾਂ ਜਿੱਦਾਂ ਆ ਰਹੇ ਹੋ ਨਾਲ ਆਪਣੀ ਇੰਟਰੋਡਕਸ਼ਨ ਦੇ ਜਾਣ ਮਾਈਕ ਤੋਂ ਮਾਈਕ ਜਿੱਦਾਂ ਹੁਣ ਅਸੀਂ ਸਾਹਿਬ ਆਏ ਤੇ ਉਹ ਆਪਣਾ ਜਿੱਦਾਂ ਤੁਸੀਂ ਆਪਣੇ ਕਾਉਂਸਲਰਸ ਨੇ ਦੱਸਿਆ ਆਪਣਾ ਜਿੱਦਾਂ ਤੁਸੀਂ ਆਪਣਾ ਵਾਰਡ ਨੂੰ ਨਾਮ ਦੱਸਿਆ ਅਸੀਂ ਇਸ ਨੂੰ ਨਾਮ ਉਹ ਕਿਹਾ ਵੀ ਇਸ ਤਰ੍ਹਾਂ ਕਿ ਜੇ 7 ਸਾਲ ਹੋ ਗਿਆ ਵਰਕਰ ਹੋ ਗਿਆ ਸਾਨੂੰ 7 ਮਹੀਨੇ ਪਹਿਲਾਂ ਮਿਲਾ ਤੇ 3 ਮਹੀਨੇ ਬਾਅਦ ਉਹ ਜਨ ਐਕਸੀਡੈਂਟ ਹੋਇਆ ਉਹ ਗੱਲ ਮੰਨ ਲਈ ਤੁਸੀਂ ਉਹਨਾਂ ਕੋਈ ਨੋਟਿਸ ਕੋਈ ਪੈਨਲਟੀ ਕੋਈ ਹੋ ਗਿਆ ਨੋਟਿਸ ਕੱਢੇ ਨੋਟਿਸ ਕੱਢੇ ਆਈ ਦੇਖੋ ਜੇ ਤੁਸੀਂ ਨੋਟਿਸ ਕੱਢੇ ਹੋ ਤੇ ਕਾਪੀ ਇਹਨਾਂ ਨੂੰ ਦੇਣ ਚਾਹੀਦੀ ਤੁਹਾਨੂੰ ਕੋਈ ਵਰਕਰ ਦੇ ਕੋਈ ਟਰਮਸ ਹੁੰਦੀਆਂ ਆ ਵੀ ਨਹੀਂ ਤੇ ਕੰਮ ਕਰਨਾ ਨਹੀਂ ਠੇਕੇ ਦਾ ਕਰਦਾ ਇਹ ਥੋੜੀ ਭਾਵੇਂ ਮਾਈਕ ਦਾ ਕੰਮ ਨਾ ਕੋਈ ਕੰਮ ਨਾ ਕਰੇ ਤੁਸੀਂ ਇੱਥੇ ਹਾਊਸ ਤੇ ਦੱਸੋ ਕਦੋਂ ਕੰਮ ਸ਼ੁਰੂ ਹੋਏਗਾ ਕਦੋਂ ਕੰਮ ਸ਼ੁਰੂ ਹੋਏਗਾ ਸਰ ਉਹਦਾ ਨਾ ਭਾਵੇਂ ਉਹ 3 ਮਹੀਨੇ ਕੰਮ ਹੋਵੇ ਭਾਵੇਂ 2 ਮਹੀਨੇ ਹੋਵੇ ਉਸ ਤੋਂ ਬਾਅਦ ਕਰੇਗਾ ਸਰ 10 ਦਿਨ ਵਿੱਚ ਕੰਮ ਸ਼ੁਰੂ ਹੋਊਗਾ ਹਾਂਜੀ 10 ਦਿਨ ਵਿੱਚ ਕੰਮ ਸ਼ੁਰੂ ਹੋਊਗਾ 10 ਦਿਨ ਕੰਮ ਸ਼ੁਰੂ ਹੋਏਗਾ ਇੱਕ ਉਹ ਜੈਤੇ ਵਜੋਂ ਪੁਆਇੰਟ ਬੋਲ ਰਹੇ ਨੇ ਕਿ ਸਰ ਉਹ ਖੁਦ ਹੀ ਪ੍ਰਪੋਜ਼ਲ ਦੇ ਸਿਵਿਲ ਸਿਵਿਲ ਬੋਰਡ ਦਾ ਸੀ ਮੈਂ ਵੀ ਕੱਲ ਅੰਡਰ ਕੰਸੀਡਰ ਸੀ ਨਾ ਚਲੋ ਸਿਵਿਲ ਬੋਰਡ ਦੇ ਵਿੱਚ ਸਾਰੇ ਚੱਲ ਰਿਹਾ ਉਹ ਵੀ ਉਹ ਤੁਸੀਂ ਲਾਉਂਦੇ ਹੋ ਕਰਦੇ ਹੋ ਤੁਸੀਂ ਇਹਦਾ ਨਹੀਂ ਇੱਕ ਹਰ ਗੋਬਿੰਦ ਸਿੰਘ चिट्ठी लिखी कि मेरे को 7 किश्त भी ला लो समेत ब्याज भी ला लो और मैं पेमेंट बना के दसी जाए पर जवाब दिता 50-60 लाख रुपया आना नहीं आ सकता आ चिट्ठी की कापी है मैं तुम ਪਰ ਨਗਰ ਨਿਗਮ ਪਾਸ ਹੀ ਨਹੀਂ ਕਰਾਇਆ
और ਅਸੀਂ ਰਿਮਾਈਂਡਰ ਦੇ ਵੀ ਆਏ ਕਿ ਭਾਈ ਇਹ ਪੈਸੇ ਦੇ ਦਿੰਦਾ ਨਹੀਂ ਕੋਈ ਪੜ ਕੇ ਹਾਊਸ ਨਹੀਂ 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 ਹਾਊਸ ਪੜ ਕੇ ਖਰਾਬ ਹੋ ਗਿਆ ਤਾਂ ਨਹੀਂ ਠੀਕ ਹੋ ਗਿਆ ਹੁਣ ਆ ਚੈੱਕ ਹਾਲੇ ਤੱਕ ਲੱਗਾ ਹੀ ਨਹੀਂ ਹੈ ਜੀ ਨਹੀਂ ਆ ਮੈਨੂੰ ਪੜਨਾ ਨਹੀਂ ਆਉਂਦਾ ਰਾਤ ਪੜ ਕੇ ਸੁੱਕੀ ਲਿਖਿਆ ਆ ਵੀ ਆ ਵੀ ਲੋ ਵੈਰੀ ਗੁੱਡ ਨਹੀਂ ਆ ਨਾ ਕੀ ਗਿਆ ਆ ਦੇਖੋ ਮੈਨੂੰ ਨਹੀਂ ਇਹ ਹੋ ਰਿਹਾ ਇਹ ਹੋ ਰਿਹਾ ਨਹੀਂ ਉਹਨਾਂ ਨੂੰ ਫਾਈਨਲ ਪੇਮੈਂਟ ਆਫ ਮਾਈਕ ਸਪੀਕ ਆ ਦੇ ਦੋ ਮਾਈਕ ਦੇ ਦੋ ਆਨਲਾਈਨ ਫਾਈਨਲ ਪੇਮੈਂਟ ਦੇਣ ਨੂੰ ਤਿਆਰ ਆ ਰੇਨੂ ਭਾਈ ਮਾਈਕ ਦੇ ਦੋ ਯਾਰ ਦੇ ਦੋ ਨਾ ਤੇ 2015-12 ਸਰਟੀਫਿਕੇਟ ਆਫ ਏਡੀਸੀ ਪੀਆ ਪ੍ਰੋਸਟਰ ਪੰਜ ਇੰਸਟਾਲਮੈਂਟ ਐਂਡ ਬੈਲੈਂਸ ਇੰਸਟਾਲਮੈਂਟ ਐਂਡ ਟੂ ਮੋਡਲ ਪਲੀਜ਼ ਕੈਲਕੂਲੇਟ ਦਾ ਫਿਗਰ ਇਨ ਫੋਨ ਕਾਲ ਵਿਦਆਊਟ ਉਹ ਕਹਿੰਦੇ ਆ ਕੈਲਕੂਲੇਟ ਕਰਕੇ ਸਾਨੂੰ ਦੱਸੋ ਇਹ ਜਮਾ ਕਰਾ ਦਿਆ ਇਹੀ ਕਹਿੰਦੇ ਨਾ ਇਹ ਡੇਟ ਕੀ ਹੈ ਪਲੀਜ਼ ਦੇ ਡੇਟ ਸਾਰੇ 26/4/2 रोज मैसेज खाते एक बार इन्हों सारा कर दंड लावे जरूर दंड लगेगा अगली बार लगेगा नैक्सट टाइम लगूगा नैक्सट टाइम इतना नहीं कोई चीज हो दंड लगेगा मीडिया वाले सारे मेरे ਪੈਣਾ ਤੇ ਭਰਾ ਅੱਜ ਮੇਰੇ ਸਾਹਿਬ ਇੱਕ ਵਾਜ਼ਿਬ ਦੀ ਗੱਲ ਮੈਂ ਲੱਗੀਆਂ ਕਰਨ ਕਿ ਮੈਂ ਦੇਖਿਆ ਪਿਛਲੇ 4-5 ਮਹੀਨੇ ਤੋਂ ਜਦੋਂ ਤਨਖਾਹਾਂ ਦਾ ਸਮਾਂ ਆਉਂਦਾ ਤੇ ਹਰ ਵਾਰੀ ਜਿਹੜਾ ਕਾਰਪੋਰੇਸ਼ਨ ਦਾ ਮਾਹੌਲ ਖਰਾਬ ਹੁੰਦਾ ਅੱਜ ਆਪਾਂ ਇਸ ਗੱਲ ਨੂੰ ਯਕੀਨੀ ਬਣਾਈਏ ਕਿ ਘੱਟ ਤੋਂ ਘੱਟ ਜਿਹੜੇ ਦਰਜਾ ਕਾਰ ਵਿਚਾਰ ਕਰਮਚਾਰੀ ਹੈਗੇ ਆ ਘੱਟ ਤੋਂ ਘੱਟ ਉਹਨਾਂ ਨੂੰ 5-7 ਤਰੀਕ ਤੱਕ ਜਿਹੜੀ ਤਨਖਾਹ ਉਹ ਦੇ ਦਿੱਤੀ ਜਾਵੇ ਜੇ ਆਪਾਂ GST ਦੇ ਸ਼ੇਅਰ ਦੀ ਗੱਲ ਕਰੀਏ ਤੇ ਉਹ ਸਰਕਾਰ ਨੂੰ ਬੇਨਤੀ ਕੀਤੀ ਜਾ ਸਕਦੀ ਹੈ ਜੋ ਸਾਨੂੰ ਜਿਹੜਾ GST ਦਾ ਸ਼ੇਅਰ ਉਹ ਜਲਦੀ ਰਿਲੀਜ਼ ਕਰ ਦੇਣ ਤੇ ਜਾਂ ਕੋਈ ਇਦਾਂ ਦਾ ਪ੍ਰੋਵੀਜ਼ਨ ਕੀਤਾ ਜਾਵੇ ਕਾਰਪੋਰੇਸ਼ਨ ਜਿਹੜੀ ਹੈ ਇੱਕ ਬਹੁਤ ਵੱਡਾ ਭੰਡਾਰ ਹੈ ਕੋਈ ਇਦਾਂ ਦਾ ਪ੍ਰੋਵੀਜ਼ਨ ਕੀਤਾ ਜਾਵੇ ਘੱਟ ਤੋਂ ਘੱਟ ਜਿਹੜੇ ਦਰਜਾ 4 ਕਰਮਚਾਰੀ ਹੈ ਉਹਨਾਂ ਦੀਆਂ ਜਿਹੜੀਆਂ ਨਿੱਜੀ ਜ਼ਰੂਰਤਾਂ ਹੈ ਉਹਨਾਂ ਦੇ ਬੱਚੇ ਪੜ੍ਹਦੇ ਹੈ ਉਹਨਾਂ ਨੂੰ ਫੁਲਫਿਲ ਕਰਨ ਲਈ ਇਹ ਯਕੀਨੀ ਬਣਾਇਆ ਜਾਵੇ ਮੇਰੇ ਸਾਹਿਬ ਦੂਸਰੀ ਗੱਲ ਇਹ ਹੈ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਸ਼ਹਿਰ ਦੇ ਵਿੱਚ ਐਟਮੋਸਫੀਅਰ ਬਹੁਤ ਹੀ ਪੋਲਿਊਟਡ ਸੀ ਹੁਣ ਵੀ ਹੈ ਡਸਟੀ ਐਟਮੋਸਫੀਅਰ ਸੀ ਸਾਰਾ ਔਰ ਸ਼ਹਿਰ ਦੇ ਵਿੱਚ ਪਲਾਂਟੇਸ਼ਨ ਜਿਹੜੀ ਆ ਉਹਦੀ ਬੜੀ ਜ਼ਰੂਰਤ ਹੈ ਜਿਹੜੇ ਰੁੱਖ ਹੈ ਉਹ ਕੱਟੇ ਜਾ ਰਹੇ ਹੈ ਧੜਾ ਧੜ ਅਤੇ ਹੋਰ ਲਗਾਏ ਨਹੀਂ ਜਾ ਰਹੇ ਅਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਇਹ ਉਚੇਚੇ ਤੌਰ 'ਤੇ ਜਿਹੜੇ ਬੂਟੇ ਆ ਪਲਾਂਟਸ ਆ ਪਲਾਂਟੇਸ਼ਨ ਵਾਸਤੇ ਉਹਨਾਂ ਦੀ ਖਰੀਦਦਾਰੀ ਕੀਤੀ ਜਾਵੇ ਤਾਂ ਕਿ ਅੱਗੋਂ ਜਿਹੜਾ ਮੌਸਮ ਹੈ ਉਹ ਸੁਹਾਵਣਾ ਆ ਰਿਹਾ ਬਰਸਾਤ ਦਾ ਮੌਸਮ ਆ ਰਿਹਾ ਉਸ ਦਾ ਫਾਇਦਾ ਲੈਂਦਿਆਂ ਹੋਇਆ ਆਪਾਂ ਇੱਕ ਤੂਫਾਨੀ ਤਰ੍ਹਾਂ ਜਿਹੜੇ ਬੂਟੇ ਲਗਾ ਦਈਏ ਜਿਸ ਤਰ੍ਹਾਂ ਕੱਟੇ ਗਏ ਆ ਉਹਦੇ ਨਾਲ ਜਿਹੜਾ ਸਾਡਾ ਐਟਮੋਸਫੀਅਰ ਉਹ ਸਾਫ਼ ਸੁਥਰਾ ਹੋਏਗਾ ਤੀਸਰੀ ਗੱਲ ਮੇਰੇ ਸਾਹਿਬ ਇਹ ਹੈ ਕਿ ਬਰਸਾਤਾਂ ਆਉਣ ਵਾਲੀਆਂ ਸ਼ਹਿਰ ਦੇ ਵਿੱਚ ਜਿਹੜੀ ਸੀਵਰੇਜ ਦੀ ਸਫਾਈ ਉਹ ਨਾ ਵੱਧ ਹੈ ਅਸੀਂ ਆ ਬੈਠੇ ਹਾਂ ਬਾਂਸਲ ਸਾਹਿਬ ਵੀ ਇੱਥੇ ਸਾਡੇ ਐਸਟੀਓ ਐਕਸੀ ਸਾਹਿਬ ਵੀ ਬੈਠੇ ਆ ਜਦੋਂ ਕਿਤੇ ਕੰਪਲੇਂਟ ਕਰਦੇ ਹਾਂ ਤਾਂ ਜਵਾਬ ਇਹ ਮਿਲਦਾ ਕਿ 3 ਬੰਦੇ ਆ ਅਤੇ ਉਹਨਾਂ ਦੇ ਕੋਲੋਂ ਅਸੀਂ ਕੰਪਲੇਂਟ ਕਰਾਉਂਦੇ ਹਾਂ ਅਤੇ ਸੀਵਰੇਜ ਦੀ ਸਫਾਈ ਫਿਰ ਮੇਰੇ ਸਾਹਿਬ ਕਿਹੜੇ ਬੰਦੇ ਕਰਨਗੇ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਜਾਵੇ ਕਿ ਬਰਸਾਤ ਆਉਣ ਤੋਂ ਪਹਿਲਾਂ ਜਿਹੜੀ ਸ਼ਹਿਰ ਦੀ ਸੀਵਰੇਜ ਦੀ ਸਫਾਈ ਹੈ ਉਹ ਬਹੁਤ ਜ਼ਰੂਰੀ ਹੈ ਔਰ ਜੇ ਅਸੀਂ ਸ਼ਹਿਰ ਨੂੰ ਸੁੰਦਰ ਦੇਖਣਾ ਚਾਹੁੰਦੇ ਹਾਂ ਤਾਂ ਇਹਨਾਂ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਪੈਣਾ ਅਤੇ
बाकी कुत्तियां दा आवारा डंगरां दा जिहड़ा पाया ही है एजेंडे च ते इक फॉगिंग स्प्रे दा मेरे साहब ओह टाइमली जिहड़ी दवाई खरीद ली जावे यही मेरी गुजारिश है धन्यवाद ਲੇਬਰ ਕੱਟ ਦੱਸੋ ਕੀ ਦਾ ਕਰੋਗੇ ਮੈਡਮ ਸਰ ਲੇਬਰ ਜਵਾਬ ਇਹ ਹੁੰਦਾ ਹੈ ਕਿ ਵਾਰਡ ਵਾਈਜ਼ ਤਿੰਨ ਤਿੰਨ ਸੀਵਰ ਮੈਨ ਹੈ ਜੀ ਤੇ ਉਹ ਕੰਪਲੇਂਟਸ ਕਰਦੇ ਆ ਕੰਪਲੇਂਟਸ ਕਦੀ ਖਤਮ ਨਹੀਂ ਹੋਣੀਆਂ ਸੀਵਰੇਜ ਦੀ ਸਫਾਈ ਕਿਦਾਂ ਹੋਊਗੀ ਤਾਂ ਜੇ ਸੀਵਰੇਜ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਸਾਫ਼ ਕਰ ਦਿੰਦੇ ਆ ਸੁਪਰ ਸਕਸ਼ਨ ਮਸ਼ੀਨਾਂ ਨਾਲ ਜਾਂ ਮੈਨੂਅਲੀ ਜਿੱਦਾਂ ਵੀ ਹੈ ਤੇ ਫਿਰ ਕੰਪਲੇਂਟਸ ਜਿਹੜੀਆਂ ਘਟਣਗੀਆਂ ਸੁਪਰ ਸਕਸ਼ਨ ਮਸ਼ੀਨਾਂ ਦਾ ਕੰਮ ਤਾਂ ਆਪਣਾ ਚੱਲ ਰਿਹਾ ਹੈ ਉਹ ਤਾਂ ਮਤਲਬ ਗਲੀਆਂ ਦਾ ਕੰਮ ਤਾਂ ਕੰਟੀਨਿਊ ਚੱਲ ਰਿਹਾ ਜਿੱਥੋਂ ਤੱਕ ਲੇਬਰ ਦਾ ਸਵਾਲ ਸੀ ਲੇਬਰ ਦੇ ਵਿੱਚੋਂ ਹੁਣ ਮੈਂ ਜਿਵੇਂ ਦੱਸ ਦਿੱਤੀ ਇੱਕ ਇੱਕ ਬੰਦਾ ਸਾਰੇ ਨੂੰ ਕੱਢ ਕੇ ਦੋ ਦੋ ਕਮੇਟਾਂ ਲਾਵਾਂ ਉਹਦੀ ਇੱਕ ਟੀਮ ਬਣਾ ਕੇ ਵੱਖਰੀ ਵੱਖਰੀ ਸਫਾਈ ਕਰ ਸਕਦਾ ਹੈ ਉਹ ਟੀਮ ਬਣਾਓ ਜਿਹੜਾ ਤਾਂ ਕਿ ਛੋਟੇ ਗਲੀਆਂ ਵਿੱਚ ਤੁਸੀਂ ਕਹਿ ਰਹੇ ਹੋ ਉਹਦੇ ਬਾਰੇ ਵੀ ਦੱਸ ਦਿਓ ਛੋਟੇ ਗਲੀਆਂ ਦਾ ਸੁਪਰ ਸਕਸ਼ਨ ਦਾ ਸਰ ਐਂਡ ਐਸਟੀਮੇਟ ਵਿੱਚ ਪਾ ਰਹੇ ਹਾਂ ਇੱਕ ਬਾਕੀਆਂ ਦਾ ਧਿਆਨ ਪਾਓ ਬਾਕੀਆਂ ਛੋਟੀਆਂ ਮਸ਼ੀਨਾਂ ਵਾਸਤੇ ਅਸੀਂ ਗਲੀਆਂ ਦੇ ਵਿੱਚ ਜਿਹੜਾ ਹੈ ਉਹ ਕਰ ਰਹੇ ਹਾਂ ਜੀ ਉਹ ਅਸਟ ਹਾਊਸ ਦੇ ਵਿੱਚ ਮਤਲਬ ਵੀ ਆਇਆ ਹੋਇਆ ਉਹਨੂੰ ਲਾ ਕੇ ਸਪੈਟ ਲਾ ਕੇ ਉਹਦੇ ਵਿੱਚ ਚਲਾ ਦੇ ਇੱਕ ਮੇਰੀ ਹਦਾਇਤ ਹੈ ਤੁਹਾਨੂੰ ਕਿ ਅਸੀਂ ਇੱਥੇ ਗੱਲ ਕਰ ਜਾਂਦੇ ਆ ਉਹ ਇੰਪਲੀਮੈਂਟ ਨਹੀਂ ਹੁੰਦੀ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਬਰਸਾਤਾਂ ਨਾ ਆ ਰਹੀਆਂ ਤੇ ਤੁਹਾਡਾ ਜਿਹੜਾ ਕੋਈ ਐਕਸ਼ਨ ਹੋਣਾ ਚਾਹੀਦਾ ਤਾਂ ਹੀ ਸ਼ਹਿਰ ਵਜਣਾ ਅਦਰਵਾਈਜ਼ ਅਸੀਂ ਆਲਰੇਡੀ ਸ਼ੁਰੂ ਕਰ ਚੁੱਕੇ ਤੁਸੀਂ ਜਾਣਦੇ ਹੋ ਨਹੀਂ ਆਲਰੇਡੀ ਸ਼ੁਰੂ ਕਰ ਚੁੱਕੇ ਗਲੀਆਂ ਦਾ ਰੋਡ ਤੇ ਪਹਿਲੀ ਆਪਾਂ ਮੀਟਿੰਗ ਜਲਸਾ ਨਹੀਂ ਮਤਲਬ ਮੀਟਿੰਗ ਹੋਰ ਕਰਨੀ ਹੈ ਪ੍ਰੋਸੀਡਿੰਗ ਤੁਹਾਡੇ ਵਾ ਜਾਣੀ ਹੈ ਉਹ ਪ੍ਰੋਸੀਡਿੰਗ ਬੇਸ ਤੇ ਆਪਾਂ ਦੁਬਾਰਾ ਫਿਰ ਇਹਨਾਂ ਪੁੱਛ ਕਰਦੇ ਹਾਂ ਇੱਕ ਮੇਰੇ ਸਾਹਿਬ ਮੈਨੂੰ ਹੋਰ ਯਾਦ ਆਇਆ ਕਿ ਕਾਰਪੋਰੇਸ਼ਨ ਦੀਆਂ ਕੁਝ ਦੁਕਾਨਾਂ ਸ਼ਾਪਸ ਜਿਹੜੀਆਂ ਹੈਗੀਆਂ ਉਹਨਾਂ ਦਾ 2-2-3-3 ਲੱਖ ਰੁਪਇਆ ਜਿਹੜਾ ਉਹ ਬਕਾਇਆ ਪੈਂਡਿੰਗ ਹੈ ਇਹ ਸਾਰਾ ਗੌਰ ਕਰਕੇ ਵੀ ਕਿਹੜੀਆਂ ਕਿਹੜੀਆਂ ਦੁਕਾਨਾਂ ਹੈਗੀਆਂ ਅਸੀਂ ਫਾਈਨੈਂਸ਼ੀਅਲੀ ਬੜੀਆਂ ਪ੍ਰੋਬਲਮਸ ਹੈਗੇ ਆ ਉਹ ਦੇਖਿਆ ਜਾਵੇ ਉਹ ਜਿਹੜੇ ਜਿਹੜੇ ਰੈਂਟ ਹੈਗੇ ਆ ਜਿਹਨਾਂ ਦੇ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਜਾਵੇ ਤੇ ਉਹਨਾਂ ਦੇ ਕੋਲ ਜਿਹੜਾ ਇਹ ਰੈਵਨਿਊ ਇਕੱਠਾ ਕੀਤਾ ਜਾਵੇ ਸਾਡੇ ਵਾਰਡ ਦੇ ਵਿੱਚ ਟੂਬਲ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ ਮੰਨ ਲਓ ਜੋ ਟੂਬਲ ਖਰਾਬ ਹੋ ਗਿਆ ਟੂਬਲ ਖਰਾਬ ਹੋਣ ਤੋਂ ਬਾਅਦ 3 ਦਿਨ ਬਾਅਦ ਉਹਦੀ ਮੋਟਰ ਫਿੱਟ ਹੁੰਦੀ ਹੈ ਜਿਹੜਾ ਵੀ ਕੰਟਰੈਕਟਰ ਹੈਗਾ ਉਹਨੂੰ ਸਟੈਂਡ ਬਾਈ 2-3 ਮੋਟਰ ਰੱਖਣੀ ਚਾਹੀਦੀ ਆਪਣੇ ਕੋਲ ਬਾਂਚੋ ਸਾਹਿਬ ਤੁਸੀਂ ਮਾਈਕ ਆਪਣੇ ਘਰ ਲਓ ਤੁਹਾਨੂੰ ਜਵਾਬ ਦੇਣੇ ਪੈਣੇ ਆ ਕਿ 3 ਦਿਨ ਦਾ ਕੀ ਮਤਲਬ ਹੈ ਆਪਾਂ ਜਿਹੜਾ ਕੰਟਰੈਕਟਰ ਵਿੱਚ ਤੁਹਾਡੀ ਜਿਹੜੀ ਹੈ ਕੰਡੀਸ਼ਨ ਕੀ ਹੈ ਮੇਰੇ ਖਿਆਲ ਨਾਲ ਹੋਰ 3 ਦਿਨ ਨਹੀਂ ਹੈ 24 ਘੰਟੇ ਗਿਆ ਕੀ ਲਿਖਿਆ ਹੋਇਆ ਮੋਟਰ ਖਰਾਬ ਆ ਜੀ ਇਹ ਬਸ ਆ ਗਿਆ ਜੀ ਲੋਰੀ ਕਰਨ ਲੱਗਿਆ ਜੀ ਮੋਟਰ ਚੱਲ ਪਈ ਆ ਜੀ ਮੋਟਰ 30 ਦਿਨ ਜਾ ਕੇ ਫਿੱਟ ਹੋਈ ਉਹ ਵੀ ਸਵੇਰੇ ਮੈਂ ਗੱਲ ਇਹ ਦੇਖ ਮੈਨੂੰ ਦੇਖੋ ਤੁਸੀਂ ਇਹ ਦੱਸੋ ਵੀ ਉਹ ਟਿਊਬਲ ਕਿੰਨੇ ਘੰਟੇ ਠੀਕ ਹੋਣਾ ਹੈ ਹਾਊਸ ਨੂੰ ਦੱਸ ਦਿੱਤਾ ਜਾਵੇ ਪਤਾ ਲੱਗ ਜਾਵੇ ਸਰ ਟਿਊਬਲ ਅਸੀਂ ਇੱਕ ਦਿਨ ਚ ਕੱਟ ਕੇ ਦੂਸਰੇ ਪਾ ਲਏ ਨਹੀਂ ਟਾਈਮ ਤੁਹਾਡਾ ਕਿੰਨਾ 12 ਘੰਟੇ 24 ਘੰਟੇ 5 ਦਿਨ ਹੈ ਕਿੰਨੇ ਦਿਨ 24 ਘੰਟੇ ਦੱਸੋ ਤੁਸੀਂ 24 ਘੰਟੇ ਇਹਨੇ 72 ਘੰਟੇ ਕਿਉਂ ਲੱਗੇ ਜੀ ਨਹੀਂ 24 ਘੰਟੇ ਨਹੀਂ ਉਸ ਤੋਂ ਬਾਅਦ ਕੀ ਕਰਨਾ ਫਿਰ
ਦੂਜੀ ਗੱਲ ਉਹਨੂੰ ਜੁਰਮਾਨਾ ਵੀ ਪਾਉਂਦੇ ਨੇ ਸਰ ਜੁਰਮਾਨਾ ਪਾਉਣ ਦੀ ਪ੍ਰੋਵੀਜ਼ਨ ਹੈਗੀ ਹੈ ਜੀ ਪਰ ਪਾਉਂਦੇ ਨਹੀਂ ਆਪਾਂ ਕਿਉਂ ਲਾਊਗਾ ਠੇਕੇਦਾਰ ਨੇ ਤੁਹਾਡੇ ਨਾਲ ਸਹੀ ਕੰਮ ਨਹੀਂ ਕਰਨਾ ਜਦ ਤੱਕ ਤੁਸੀਂ ਉਹਨਾਂ ਨੂੰ ਪੈਸੇ ਇਹ ਮੇਰੀ ਬੇਨਤੀ ਤੁਹਾਨੂੰ ਕਿ ਭਾਈ ਸਾਹਿਬ ਇੱਥੇ ਗਾਰਬੇਜ ਕਲੈਕਟ ਕਰ ਲਓ, ਇੱਥੇ ਗਾਰਬੇਜ ਕਲੈਕਟ ਕਰ ਲਓ, ਉਹਨੂੰ ਸਾਨੂੰ ਦੱਸਣਾ ਚਾਹੀਦਾ ਕਿ ਭਾਈ ਸਾਹਿਬ ਤੁਹਾਡੇ ਇੱਥੇ ਗਾਰਬੇਜ ਪਿਆ ਆ, ਅੱਜ ਆਪਾਂ ਲਿਫਟ ਲਾ ਰਹੇ ਹਾਂ। ਹਾਂਜੀ ਠੀਕ ਹੈ, ਡਿਊਟੀ ਉਹਨਾਂ ਦੀ ਹੈ, ਪਰ ਜੇ ਆਪਾਂ ਨੂੰ ਕੋਆਪਰੇਟ ਕਰਦੇ ਹਾਂ ਖੇਤੀ ਚੁੱਕੀ ਜਾਂਦੀ ਉਹਨਾਂ। ਮੈਂ ਕਹਿੰਦਾ ਕੋਆਪਰੇਟ ਅਸੀਂ ਕਰਾਂਗੇ 1 ਟਾਈਮ 2 ਟਾਈਮ 3 ਟਾਈਮ ਆਲ ਓਵਰ ਟਾਈਮ ਅਸੀਂ ਕਰਾਂਗੇ ਕੋਆਪਰੇਟਰ ਨੂੰ। ਨਹੀਂ ਡਿਊਟੀ ਤਾਂ ਉਹਦੀ ਹੈ, ਪਰ ਆਪਾਂ ਨੂੰ ਨਾਲ ਦੱਸਣ ਦੀ ਕੋਈ ਫਰਕ ਪੈਂਦਾ। ਮੈਂ ਕਹਿੰਦਾ ਅਸੀਂ ਦੱਸਤਾ ਐਵਰੀ ਟਾਈਮ, ਪਰ ਇੱਕ ਵਾਰੀ ਸਾਨੂੰ 6 ਮਹੀਨੇ 'ਚ ਇੱਕ ਵਾਰੀ ਉਹਨਾਂ ਨੇ ਇਹ ਕਿਹਾ ਭਾਈ ਸਾਹਿਬ ਤੁਹਾਡੇ ਵਾਰਡ ਦੇ ਗਰਵੇ ਪੈਸੇ ਕਲੈਕਟ ਕਰਾ ਲਿਆ, ਇੱਕ ਵਾਰੀ ਸਾਨੂੰ ਕਿਹਾ ਹੋਵੇ। ਸੈਕਿੰਡ, ਸਾਡੇ ਜਿਹੜੇ ਵਾਰਡ ਦੇ ਵਿੱਚ ਨਾ ਕੋਈ ਇਕਵਿਪਮੈਂਟ ਆ, ਨਾ ਮਸ਼ੀਨਰੀ ਆ, ਨਾ ਕੋਈ ਰੇੜੇ ਆ। ਰੇੜੇ ਦਾ ਆਈਟਮ ਤੁਹਾਡੇ ਆ ਗਏ ਹੁਣ? ਜਿਹੜੀ ਦੂਜੀਆਂ ਇਸ ਗੱਡੀਆਂ ਹੈਗੀਆਂ ਆਪਣੀ ਗਰਵ ਕਲੈਕਸ਼ਨ ਵਾਲੀਆਂ, ਡਾਕਟਰ ਆ ਗਏ ਆ? ਹਾਂਜੀ, ਇੱਕ ਗੱਡੀ ਡਾਕਟਰ ਤੋਂ ਫਿਰ ਗੁਪਨ ਦੇ ਤੋਂ ਲੈ ਰਹੇ ਹਾਂ। ਕੀ ਤੁਹਾਡੇ ਦਾ ਟੈਂਡਰ ਦਾ ਰੇੜੇ ਦੀ ਗੱਲ ਸਮਾਂ ਦੱਸੀ ਹੈ ਕਿ ਰੇੜੇ ਅਸੀਂ ਹਾਊਸ ਦੀ ਮੀਟਿੰਗ 'ਚ ਪਾਏ ਹੈਗੇ, ਪਤਾ ਹੁਣ ਹੁੰਦਾ ਉਸ ਤੋਂ ਬਾਅਦ ਰੇੜੇ ਲੈ ਲਾਂਗੇ। ਰਹੀ ਤੁਹਾਡੀ ਗੱਲ ਆਪਣਾ ਟਾਟਾ ਏਸ ਦੀ ਔਰ ਟਰਾਲੀ ਦੀ, ਟਰਾਲੀ ਤੁਹਾਡੀ ਪੁਰਾਣੇ ਵਾਈਟ ਨੰਬਰ ਦੇ ਹਿਸਾਬ ਨਾਲ ਦੋ ਟਰਾਲੀ ਚੱਲਦੀਆਂ, ਪਰ ਤੁਹਾਡੇ ਬਲਾਕ 'ਤੇ ਮੇਰੀ ਜੋ ਨੌਲੇਜ ਨੰਬਰ ਤੋਂ ਆਉਂਦੀਆਂ ਵੀ ਹੈ, ਤੁਸੀਂ ਆਪ ਹੀ ਕੰਮ ਕਰਾਉਂਦੇ, ਸਾਡੇ ਸੈਂਟਰ ਸੁਪਰਵਾਈਜ਼ ਕੰਮ ਕਰਦੇ। ਦੂਸਰੀ ਗੱਲ, ਤੁਸੀਂ ਟਾਟਾ ਏਸ ਦੀ ਕੀਤੀ, ਸਾਡੇ ਕੋਲ ਆਲਮੋਸਟ ਇਸਲੇ 25-26 ਟਾਟਾ ਏਸ ਹੈਗੀਆਂ ਸਿਟੀ ਦੇ ਵਿੱਚ। ਅਸੀਂ ਇੰਨੀ ਮਸ਼ੀਨਰੀ ਨਹੀਂ ਹੈ ਕਿ ਹਰ ਵਾਰਡ ਦੇ ਵਿੱਚ ਅਲੱਗ ਅਲੱਗ ਟਾਟਾ ਏਸ ਦੇ ਸਕੇ। ਤੁਸੀਂ ਲੈ ਕੇ ਇੱਤਾ ਮਸ਼ੀਨਰੀ ਵਾਸਤੇ? ਬਿਲਕੁਲ, ਅਸੀਂ 2017 ਨਵੰਬਰ 'ਚ ਹੀ ਅਸੀਂ ਪਤਾ ਸਤੰਬਰ 'ਚ ਅਪਰੂਵ ਕਰਾ ਚੁੱਕੇ ਹਾਂ ਮਤਲਬ। ਸੈਕਿੰਡ, ਤੁਸੀਂ ਕਿਹਾ ਟਰਾਲੀਆਂ ਹੈਗੀਆਂ? ਹਾਂਜੀ। ਜਿਹੜਾ ਟਰਾਲੀ ਵਾਲਾ ਕੰਟਰੈਕਟਰ ਹੈਗਾ ਤੁਹਾਡਾ? ਹਾਂਜੀ। ਉਹ ਜੋ ਟਰਾਲੀ ਸਾਡੇ ਵਾਰਡ 'ਚ ਆਉਂਦੀ ਆ, ਉਹ ਕੰਮ ਕਰਨ ਡਿਊਟੀ ਕਿਹਦੀ ਹੈ? ਸਾਡਾ ਸੁਪਰਵਾਈਜ਼ਰ ਸੈਂਟਰੀ ਸਪੈਕਟਰੀ। ਅਸੀਂ ਖੜੇ ਹੋਏ ਕੰਮ ਕਰਾਈਏ, ਟਰਾਲੀ ਵਾਲੇ ਕੋਲ ਨਾ ਖੜੇ ਹੋਏ ਕਿਤੋਂ? ਪਲੀਜ਼, ਮੈਨੂੰ ਇਦਾਂ ਦੀ ਮੁਸ਼ਕਲ ਆਉਂਦੀ ਹੈ। ਸੈਕਿੰਡ, ਉਹ ਟਰਾਲੀ ਵਾਲੇ ਦੇ ਗੇੜੇ ਕਿੰਨੇ ਲੱਗਦੇ ਆ ਦਿਹਾੜੀ 'ਚ? ਕਿੰਨੇ ਘੰਟੇ ਕੰਮ ਕਰਨਾ ਹੁੰਦਾ? ਇਦਾਂ ਹੈਗਾ, ਜੇ ਆਪਾਂ ਕੰਟਰੈਕਟਰ ਲਈਏ 8 ਘੰਟੇ ਦਾ ਕੰਮ ਆਪਾਂ ਲੈਣਾ ਟਰਾਲੀ ਵਾਲੇ ਕੋਲੋਂ, ਮੈਂ ਕਿ ਵੀ ਦੱਸਿਆ ਸੀ ਇਹਦਾ ਗੱਲ ਕਿ ਜੇ ਤਾਂ ਉਹਦੇ ਕੋਲ 3 ਚੱਕਰ 4 ਚੱਕਰ ਉਹ ਡਿਪੈਂਡ ਕਰਦਾ ਹੈ। ਗਾਰਬੇਜ ਕਲੈਕਸ਼ਨ ਪੁਆਇੰਟ ਟੂ ਪੁਆਇੰਟ ਹੁੰਦਾ, ਇਹ ਤਾਂ ਹੈ ਨਹੀਂ ਕਿ ਜਗ੍ਹਾ ਦਾ ਗਾਰਬੇਜ ਚੁੱਕਣਾ, ਉਹਨੇ ਗਾਰਬੇਜ ਉਹਨੇ ਜੇ ਉਹਨੇ ਚੁੱਕਣਾ ਕਾਫੀ ਜਗ੍ਹਾ ਚੁੱਕਣਾ ਪੈਂਦਾ। ਇਸ ਕਰਕੇ ਐਸ ਐਚ ਕੁਛ ਵੀ ਹੈ ਕਿ ਘੱਟੋ ਘੱਟ 2 ਚੱਕਰ ਨਾਲ ਜਾਣਾ, ਬ੍ਰੈਂਡ ਅਪ ਦੇ ਹੁੰਦਾ, ਬ੍ਰੈਂਡ ਅਪ ਦੇ ਹਾਲਾਤ ਬਹੁਤ ਵਧੀਆ ਨਹੀਂ ਹੈਗੇ, ਉੱਥੇ ਪ੍ਰੋਸੈਸਿੰਗ ਪਲਾਂਟ ਜਾਂ ਤਾਂ ਕੁਛ ਨਹੀਂ, ਫਟਾਫਟ ਬੁੜਾ ਸੁੱਟ ਕੇ ਆ ਜਾਏ। ਤੁਹਾਡੀ ਗੱਲ ਨਾਲ ਮੈਂ ਐਗਰੀ ਹਾਂ ਕਿ ਬ੍ਰੈਂਡ ਅਪ ਦੇ ਹਾਲਾਤ ਵਧੀਆ ਨੇ, ਪਰ ਅਸੀਂ ਜੇ ਜੇ ਟਰਾਲੀ ਉਹਨੇ ਲਿਫਟ ਕੀਤਾ ਹੈ ਗਾਰਬੇਜ, ਬਿਲਕੁਲ ਉਹ ਸੈਕਿੰਡ ਗੇੜਾ ਮੈਨ ਹੋ ਗਿਆ ਜਦਾਂ ਦੇਖਿਆ ਨਹੀਂ। ਐਕਚੁਅਲੀ ਕੀ ਹੈ, ਪਿੱਛੇ ਪਰਸੋਂ ਵੀ ਐਮਐਲਏ ਸਾਹਿਬ ਨੇ ਟਰੈਕਟਰ ਨੂੰ ਖਿੱਚੋ ਨਾ, ਨੋਟਿਸ ਕਰ ਲਿਓ, ਨੋਟਿਸ ਦਿੱਤਾ ਸਰ, ਤੁਸੀਂ ਟਰੈਕਟਰ ਨੂੰ ਨੋਟਿਸ ਦਿੱਤਾ ਆਪਣੇ? ਬਿਲਕੁਲ ਕਰਤਾ ਸਰ। ਜਿਹੜੇ ਇਹਨਾਂ ਦੇ ਇਸ਼ੂਸ ਆ ਰਹੇ ਹਨ ਜਿਸ 'ਚ ਕਿ ਕੰਟਰੈਕਟਰ ਆਪਣਾ ਲੈਕੁਨਾ ਕਰਦਾ ਹੈ, ਪੂਰਾ ਟਾਈਮ ਕਰਦਾ ਨਹੀਂ ਹੈ, ਉਸ ਨੂੰ ਨੋਟਿਸ ਕਰੋ ਸਰ, ਤੇ ਆਪਾਂ ਉਹਦੀ ਵੀ ਐਕਸ਼ਨ ਲੈ ਲਵਾਂਗੇ। ਠੀਕ ਹੈ। ਇੱਕ ਸੈਕਿੰਡ, ਡਿਸਪੋਜ਼ੇਬਲ ਜਿਹੜੇ ਸਾਡੇ ਭਗਤ ਸਿੰਘ ਕੋਲ ਡਿਸਪੋਜ਼ੇਬਲ ਆ, ਉਹਦੀ ਇੱਕ ਪੰਪ ਖਰਾਬ ਹੋਇਆ ਹੈ, ਫਰੀਮੈਨ ਕੰਟਰੈਕਟਰ ਹੈ, ਉਹਨੂੰ 6 ਮਹੀਨੇ ਹੋ ਗਏ, ਤੁਹਾਡੇ ਐਸ ਡੀ ਓ ਸਾਹਿਬ ਨੇ ਕਿਹਾ ਹੈ ਕਿ ਇਹਦਾ ਪੰਪ ਖਰਾਬ ਆ, ਉਹਦਾ ਪੰਪ ਨਹੀਂ 6 ਮਹੀਨੇ ਹੋ ਗਏ ਠੀਕ ਹੋਇਆ, ਉਹ ਫ੍ਰੀ ਮੈਨ ਕੰਟਰੈਕਟਰ ਨੂੰ ਆਪਾਂ ਕੀ ਗੱਲ ਪੈਸੇ ਨਹੀਂ ਦਿੰਦੇ, ਆਪਾਂ ਕੰਮ ਕਿਉਂ ਨਹੀਂ ਲੈਂਦੇ? ਹਾਂਜੀ ਹਾਂਜੀ, ਅੱਜ ਜੇ ਬਰਸਾਤ ਨਹੀਂ ਹੋਈ, ਡਿਸਪੋਜ਼ਲ ਚੱਲਦਾ ਨਹੀਂ, ਸਾਡੀ ਗਲੀਆਂ 'ਚ ਪਾਣੀ ਭਰ ਜਾਂਦਾ, ਕੱਲ ਬਰਸਾਤ ਹੋ ਗਈ ਸਾਡੇ ਏਰੀਏ ਦਾ ਕੀ ਹਾਲ ਹੋਊਗਾ? ਤੁਸੀਂ ਨਹੀਂ ਆਉਣਾ ਉੱਥੇ ਸਫਾਈ ਕਰਨ ਵਾਸਤੇ, ਤੁਹਾਨੂੰ ਕੋਈ ਫੋਨ ਨਹੀਂ ਆਉਣਾ, ਫੋਨ ਸਾਨੂੰ ਆਉਣੇ ਸਾਰੇ, ਇਹ ਕੰਮ ਕਲੀਅਰ ਕਰਾਓ, ਇਹ ਕੰਮ ਦਾ ਆਪਾਂ ਧਿਆਨ ਦੇ ਕੇ ਇਹਨੂੰ ਕਲੀਅਰ ਕਰਾਈਏ, ਡਿਸਪੋਜ਼ਲ ਟਾਈਮ ਸਿਰ ਚੱਲਣ ਔਰ ਲੋਕਾਂ ਦੇ ਘਰਾਂ 'ਚ ਪੜ੍ਹ ਲਿਆ ਜਾਵੇ।
लाइट वास्ते ठीक करने रखे हुए ਸਾਨੂੰ ਤਾਂ 6 ਮਹੀਨੇ ਦੀ ਪ੍ਰੋਬਲਮ ਨਜ਼ਰ ਨਹੀਂ ਆਇਆ ਕਿ ਸਾਨੂੰ ਆ ਦੇਵੇ ਕਿ ਵਿੱਕੀ ਜੀ ਤੁਹਾਡੇ ਵਾਰਡ ਦੇ 6 ਲੈਟਾ ਬੰਦਾ ਜਾਂ 10 ਲੈਟਾ ਬੰਦਾ ਮੈਂ ਇਹਨਾਂ ਦਾ ਵਾਰਡ ਆਪ ਚੈੱਕ ਕੀਤਾ ਸੀਗਾ ਜੀ ਇਹਨਾਂ ਨੂੰ ਤੁਸੀਂ ਵਨ ਟਾਈਮ ਗੱਲ ਇੱਕ ਨਾ ਮੈਂ ਸਰ ਇਹਨਾਂ ਨੂੰ ਪ੍ਰੋਬਲਮ ਹੈ ਦੁਬਾਰਾ ਨਹੀਂ ਵਾਰਡ ਕਿਹੜਾ ਹੈ ਜਿਹੜਾ ਸਾਡੇ ਕੋਲ ਕਾਰਪੇ ਕੋਲ ਹੋਆ ਤੇ ਹੁਣ ਤੁਸੀਂ ਕਿਉਂ ਨਹੀਂ ਕੰਮ ਛੁਟਾਉਂਦੇ ਉੱਥੇ ਐਲਿੰਗ ਦਾ ਨਹੀਂ ਨਹੀਂ ਮੈਂ ਕਹਿੰਦਾ ਮੇਨਟੇਨੈਂਸ ਕਿਹਦੇ ਕੋਲ ਹੋਣਾ ਵਾਰਡ मेरा मुद्दा यह है जेड़ा पेट्रोलर आपां रख्या दसण वास्ते किन्नियां लाइटां खराब आ साडे को कभी अज तक पेट्रोलर नहीं आया कि भाई साहब तुहाडे वार्ड च आ महल्ले च आ तीन लाइटा बनता आ महल दो लाइटा बनता और सानू दसना पैंदा कि फिट करानी पैंदी है मतलब जे सारे काम असीं कर रहे हां ते तुसीं कर रहे हो ओदे कोल इन्हां दा कल्ला वार्ड है कि चार वार्ड किन्ने वार्ड है और वार्ड है कोई इन्हां मिलना करे ऑफ एंड ऑन दे ਆਲਟਰਨੇਟ ਡੇ ਦੇ ਮਿਲਿਆ ਕਰੇ ਨਹੀਂ ਤੁਸੀਂ ਮਿਲਣ ਬੱਠੇ ਪੈਟਰੋਲਰ ਤੇ ਭੇਜੋ ਪਤਾ ਲੱਗੇ ਪੈਟਰੋਲਰ ਲਿਖ ਕੇ ਦੇਣਾ ਇੰਨੇ ਪੁਆਇੰਟ ਖਰਾਬ ਹੈ ਇਹਨਾਂ ਲਿਖ ਕੇ ਦੇ ਇਹ ਤੁਹਾਨੂੰ ਪਹੁੰਚਾ ਦੇਣਗੇ ਸਮਾਂ ਨਾ ਦੱਬੇ ਕਿ ਇੰਨਾ ਨਹੀਂ ਇੰਨਾ ਠੇਕੇ ਦਾ ਲਿਆ ਨਾ ਤੁਸੀਂ ਕਰੋ ਜੇ ਤੁਹਾਨੂੰ ਪੈਸੇ ਦਿੰਦੇ ਆਪਾਂ ਇੱਕ ਡੀਜ਼ਲ ਨਹੀਂ ਮਿਲਦਾ ਗੱਡੀਆਂ ਨੂੰ मानयोग मेयर साहब वार्ड नंबर 2 सुशील शर्मा मेयर साहब साडे को इत्थे ओएनटीएम दे एसए साहब खड़े ने मैं उन्हें दोबारा बुलाना चाहना है शहर चुंदे रहते नवा काम है मैं मिल के गया मैं फे गया मैं सर जी मैं आ गल कही कहते नहीं जी ये तो चलता ही रहता है हम मैं पूछना चाहना है कि एक इंस्टीट्यूशन का एससी अगर ये गल करता है तो उस इंस्टीट्यूशन का बाकी की हाल पाइप गदईपुर च पिया जी नहर नूं क्रॉस करता 12 इंच का पाइप पिया वो खाड़िया गया जी एफआईआर भेजो एफआईआर हुई नहीं जी कोई टाइम कोई कार्रवाई नहीं हुई बहुत दूसरा जी वार्ड नंबर 2 दे विच पैच वर्क दा काम चलदा पिया सी मैं खड़ के तुप्पे उत्थे पैच वर्क लगवा रहा कुछ लोग उत्थे आंदे ने राजनीतिक प्रेशर दे विच
पैच वर्क लगना बंद हो जाता जी, रोटी खान जा रहे हैं जी। जो मैं दोबारा आया मैं एस सी साहब भी मिलिया, मैं क्या सर वो काम कराओ, उ दो तीन लोग गिर गए हैं, कहते कोई नहीं चालू करा देंगे, कहते अच्छे प्रैशर ही बड़ा पोलीटिकल, हूँ पोलीटिकल प्रैशर करके काम नहीं होंगे तो लोगों ने सामू चुन के भी आप सब तो अस्तीफे ला लो, सानू क्या घर बह जाओ कोई गल नहीं, अपने आप ही जिदा चलता चली जाएगा। मेयर साहब इस चीज़ का बिल्कुल ध्यान दिता जाए, खास करके जो भी काम हों कोई भी वार्ड कराने तो प्रैशर यही होंगे, टावर लगा रहा उस कलोनी च भी रहा टोटली रेजिडेंशियल एरिया है, असी ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਸਾਡਾ ਇਤਰਾਜ਼ ਇਹਨਾਂ ਦੀ ਐਨ ਓ ਸੀ ਰੱਦ ਕੀਤੀ ਜਾਵੇ, ਉਹਨਾਂ ਨੇ ਸਾਨੂੰ ਕਿਹਾ ਜਿਹੜੀ ਆਪਾਂ ਐਨ ਓ ਸੀ ਦੇ ਦਿੰਦੇ ਹਾਂ ਨਾ ਉਹ ਵਾਪਸ ਲੈਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਮਗਰ ਜਿੱਥੇ ਲੋਕਾਂ ਦਾ ਰੋਸ਼ ਹੈ ਉਹ ਸਾਰੀ ਐਨ ਓ ਸੀ ਜਿਹੜੀਆਂ ਉਹ ਰੱਦ ਹੁੰਦੀਆਂ। ਆਹ ਦੋ ਪੇਪਰ ਦੋ ਮੈਂ ਤੁਹਾਨੂੰ ਦੇਣਾ ਚਾਹੁੰਦਾ ਹਾਂ ਜਿਹਨਾਂ ਕੇਸਾਂ ਦੇ ਵਿੱਚ ਇਹ ਜਿਹੜੀਆਂ ਸੀਗੀਆਂ ਐਨ ਓ ਸੀਆਂ ਰੱਦ ਕੀਤੀਆਂ ਗਈਆਂ, ਅਤੇ ਮੇਰੀ ਤੁਹਾਨੂੰ ਮੰਗ ਹੈ ਕਿ ਸਾਡੇ ਇਸ ਵਾਰਡ ਦੇ ਵਿੱਚ ਵੀ ਜਿਹੜੀ ਉਹ ਐਨ ਓ ਸੀ ਦਿੱਤੀ ਗਈ ਹੈ ਟਾਵਰ ਲਗਾਉਣ ਦੀ ਉਹਨੂੰ ਰੱਦ ਕੀਤਾ ਜਾਵੇ। सफाई कर्मचारियों की साडे मता भी तुसी पाया, साडी तुहानू बेनती है कि उस जिहड़ा सफाई कर्मचारियों वाला काम हैगा वह बधाए जाण पक्के कीते जाण, सारे नूं इक्वल बंद होवे क्योंकि एरिया सफाई नहीं होवे। आइटम दा प्रॉब्लम, आइटम दा धन्नवाद इहनां दे विच। मेयर साहब, कमिश्नर साहब के सारे ही कौंसल साहबान और सारे ही मेरे प्रेस तो पत्रकार साहबान, मेयर साहब मैं सब तो पहला जरा बेनती करूँगा कूड़े की बड़ी प्रॉब्लम आ मेरे धनवाली धर्मां दे विच, 15-15 दिन कूड़ा नहीं चक्या जाता, उसके वास्ते जिथे डंप बनता उत्थे भी लोगों को प्रॉब्लम आती है, लोग ये बेनती करते इतने तक कीड़े चलन लग पे इतों चुकाओ, कई जगह साड़ा पिया है वो खाली पिया डूंगा करा के उस पानी सड़ दिया मिला कुछ तो राहत मिले एक दो महीने ਚੱਲਦਾ ਹੈਗਾ
ਸਰ ਡਿਸਪੋਜ਼ਲ ਦੇਖੋ ਜੇ ਡਿਸਪੋਜ਼ਲ ਚੱਲੂਗਾ ਤੇ ਸੀਵਰੇਜ ਦੀ ਡਾਕ ਲੱਗਣੀ ਆ ਸੀਵਰੇਜ ਦੇ ਕੰਪਲੀਟਾ ਆਉਂਦੀਆਂ ਵਾ ਮੇਰੇ ਏਰੀਏ ਦੇ ਵਿੱਚ ਕਈ ਇਦਾਂ ਦੇ ਏਰੀਏ ਆ ਜਿਹੜੇ 13 13 ਫੁੱਟ ਰੋਡ ਦੇ ਉਹ ਡਾਊਨ ਏਰੀਏ ਆ ਤੋਂ ਵੀ ਮੱਲਾ ਅੱਜ ਵਾਰ ਦੇ ਇਹਨਾਂ ਜਵਾਬ ਦਿਓ ਤੇ ਚੇਅਰ ਲੱਗ ਲੱਗ ਕੇ ਪਾਜੀ ਕੁਰਸੀ ਬੁਲਾਈ ਦੇ ਲੱਗੇ ਤੇ ਕੁਰਸੀ कोई हल नहीं किया गया सर पानी की जगह जगह लीकेज हो गई है सारे मुलाजम जाते हैं लभ लभ के आ गए सर पानी की लाइन 14 फुट डाउन है उत्थे सर मैं फाइल अर्जेंटली पाई सी पिछले 4 महीने तो फाइल इतने आ लेकिन वो एजेंडे फाइल नहीं आई है ਅਸੀਂ ਸਾਹਮਣੇ ਗੱਲ ਹੋ ਗਈ ਅਸੀਂ ਸਾਹਮਣੇ ਅਮਰਤ ਦਾ ਬਹਾਨਾ ਲਾਤਾ ਜੀ ਅਮਰਤ ਦੇ ਵਿੱਚ ਫਾਈਲਾਂ ਆਪਾਂ ਪਾਸ ਸਾਰੇ ਬਹਾਨਾ ਨਹੀਂ ਠੀਕ ਹੈ ਸਰ ਬਹਾਨਾ ਸਰ ਪਿਛਲੇ 3 ਮਹੀਨਿਆਂ ਤੋਂ ਬਾਰ-ਬਾਰ ਸੁਣਿਆ ਜਾ ਰਿਹਾ ਹੈ ਅਮਰਤ ਦੇ ਟੈਂਡਰ ਲੱਗੇ ਆ ਇੱਕ ਲਾਈਨਾਂ ਬਦਲੋ ਸਰ ਅਮਰਤ ਦੇ ਕਿੰਨੀ ਕੁ ਲਾਈਨਾਂ ਸਰ ਟੋਟਲ ਮੱਲਾ ਰੁਪਏ ਇਹਨਾਂ ਦੇ ਬੋਲੇ ਤੇ ਸਰ ਗੈਟ ਲੈਂਸ ਨਹੀਂ ਪਤਾ ਇਹਨਾਂ ਦੇ ਮੱਲੇ ਸਰ ਤੋੜੀ ਮੱਲੇ ਫੇਰ ਨਹੀਂ ਕਿੰਨੀ ਕੁ ਅਮਰਤ ਦਾ 2-3 ਘੰਟੇ ਹੋ ਰਿਹਾ ਹੈ ਜੀ ਪਹਿਲੇ ਫੋਨ ਦਾ ਸਿੰਗਲ ਕਰ ਲਿਆ ਦਾ ਹਾਂ ਜੀ ਹਾਂ ਸਰ ਪਿੰਡਾ ਰਹੇ ਆ ਪਿੰਡਾ ਰਹੇ बड़ी शेम फील होंगी गलों से उतर नहीं पा रहे बाकी इन्होंने इतनी बड़ी मुश्किल फेस की फिर दोबारा उन्होंने मुश्किल खड़ोते हैं सारे एरिया पानी निकल जाता वा लेकिन दमन अमर गार्डन पानी इतिहासिक मंदिर मेरे वार्ड च सर उस मंदिर की सफाई का ध्यान नहीं किया जाता सर उस गारबेज की लिफ्टिंग होती ਚੱਕਣਾ
पिछले 15-20 साल तो कलाश नगर न्यू कलाश नगर गोबिंद नगर न्यू गोबिंद नगर अमरगढ़ इंप्लाई काम करते पंजे कट के सर तुसी अदर वार्ड शिफ्ट करते उन्होंने की करना सर मैं वो बंदे वार्ड चाहिए लोग सर रोज पुछते हैं एक महीने तो सफाई नहीं हो रही ਨੰਬਰ ਕੁਮਾਰ ਦਾ ਘਰ ਦਾ ਨੰਬਰ ਕਿ ਸਰਕਾਰੀ ਨੰਬਰ ਹੈ ਇਹ ਨਾ ਘਰ ਦਾ ਨੰਬਰ ਹੈ
ਪਲੈਂਟੀ ਦੱਸੋ ਜੀ ਕਿਹੜੀ ਬਣੀ 200 ਰੁਪਏ ਹਿਸਾਬ ਨਾਲ ਦਿਨ ਦਾ ਦਿਨ ਕੱਢ ਕੇ ਦੱਸੋ ਸੀਆਈਡੀ ਦਫ਼ਤਰ ਦੇ ਬਾਹਰ ਹੀ ਜੇ ਉੱਥੇ ਦਾ ਹੀ ਹਾਲ ਹੈ ਤੇ ਕਿੰਨੀ ਜਲਦੀ ਤੱਕ ਬੰਦੇ ਜਾਓ ਕਿੱਦਾਂ ਕਿੱਦਾਂ ਸੀਆਈਡੀ ਦਫ਼ਤਰ ਦੇ ਬਾਹਰ ਦੇ ਰਹਾ ਹੋਇਆ ਸੀਆਈਡੀ ਵਾਲੀ ਕੰਪਿਊਟਰ ਵਾਲਾ ਕਹੇ ਮੈਂ ਐਂਟਰੀ ਕਰ ਲਈ ਉੱਥੇ ਐਂਟਰੀ ਕਰੇਗਾ ਫਿਰ ਕੁਝ ਹੋਰ ਹੈ ਹੁਣ ਕੱਲਾ ਕੱਲਾ ਫੋਨ ਤੇ ਕੰਪਿਊਟਰ ਦਾ ਦੇਖਣਾ ਹੈ ਉਹ ਦੱਸੋ ਕਿੱਦਾਂ ਆਸਾਨ ਕਰ ਤਰੀਕਾ ਦੇ ਜ਼ਰੂਰ ਪਾਓ ਤਿੰਨ ਮਹੀਨਿਆਂ ਦੀ ਕਿਉਂਕਿ ਕਾਰਪੋਰੇਸ਼ਨ ਦੀ ਇਨਕਮ ਦੇ ਵਿੱਚ ਵੀ ਵਾਧਾ ਹੋਏਗਾ ਲੋਕਾਂ ਦਾ ਸੁਧਾਰ ਹੋਏਗਾ ਇਹਦੇ ਨਾਲ ਗਰਮੀ ਦਾ ਮੌਸਮ ਹੈ ਪਾਣੀ ਦੀ ਬੜੀ ਤੰਗੀ ਹੋ ਰਹੀ ਹੈ ਇਹ ਕੱਲੇ ਮੇਰੇ ਵਾਰਡ ਦੀ ਨਹੀਂ ਹੈ ਮੈਨੂੰ ਲੱਗਦਾ ਅਸੀਂ ਕੌਂਸਲਰ ਹੈਗੇ ਹਾਂ ਸਾਰਿਆਂ ਦੀ ਕਾਮਨ ਪ੍ਰੋਬਲਮ ਹੈ ਬਿਜਲੀ ਮਹਿਕਮੇ ਦੇ ਨਾਲ ਆਪਾਂ ਨੂੰ ਮੈਨੂੰ ਲੱਗਦਾ ਤਾਲਮੇਲ ਕਰਨਾ ਹੀ ਪਏਗਾ ਜਦੋਂ ਸਵੇਰੇ ਪਾਣੀ ਦਾ ਟਾਈਮ ਹੁੰਦਾ ਹੈ ਤੇ ਬਿਜਲੀ ਚਲੀ ਜਾਂਦੀ ਹੈ ਜਦੋਂ ਬਿਜਲੀ ਹੁੰਦੀ ਹੈ ਤਾਂ ਉਦੋਂ ਪਾਣੀ ਦਾ ਟਾਈਮ ਨਿਕਲ ਚੁੱਕਾ ਹੁੰਦਾ ਹੈ ਸੋ ਇੱਦਾਂ ਦਾ ਪਾਣੀ ਦੀ ਪ੍ਰੋਬਲਮ ਦੇ ਨਾਲ ਸਵੇਰੇ ਦਫ਼ਤਰਾਂ ਵਿੱਚ ਸਕੂਲਾਂ ਦੇ ਵਿੱਚ ਬੱਚਿਆਂ ਨੇ ਆਉਣਾ ਜਾਣਾ ਸਾਰੇ ਵਰਕਿੰਗ ਟਾਈਮਸ ਹੁੰਦਾ ਸਾਡਾ ਅਤੇ ਆਪਾਂ ਸਾਰਿਆਂ ਨੂੰ ਇਹੀ ਚਾਹੀਦਾ ਜਾਂ ਤੁਸੀਂ ਉਹਨਾਂ ਦੇ ਨਾਲ ਕੁਛ ਇੱਦਾਂ ਦਾ ਤਾਲਮੇਲ ਬਿਠਾਓ ਕੱਟ ਲਗਾਉਣੇ ਚਲੋ ਠੀਕ ਹੈ ਬਿਜਲੀ ਦੀ ਪ੍ਰੋਬਲਮ ਲੋਡ ਜ਼ਿਆਦਾ ਹੁੰਦਾ ਹੈ ਪ੍ਰੋਬਲਮ ਤਾਂ ਹੁੰਦੀ ਹੀ ਹੈ ਬਿਜਲੀ ਦੀ ਪਰ ਜੇ ਆਪਾਂ ਇੱਦਾਂ ਦਾ ਤਾਲਮੇਲ ਬਿਠਾ ਲਈਏ ਕਿ ਪਾਣੀ ਔਰ ਬਿਜਲੀ ਦਾ ਟਾਈਮ ਸੇਮ ਹੋਏ ਜਿਹੜੇ ਵੱਡੇ ਅਫਸਰ ਹੈ ਵਿਦਆਊਟ ਟੇਕਿੰਗ ਐਨੀ ਨੇਮ ਠੇਕੇਦਾਰ ਤੋਂ ਵੱਡੇ ਅਫਸਰ ਦੀ ਆਪਸ ਵਿੱਚ ਕੋਲੈਬੋਰੇਸ਼ਨ ਹੈ ਜੀ ਇਹ ਕੌਂਸਲ ਆਪਣੇ ਆਪ ਨੂੰ ਸਿਆਣਾ ਸਮਝ ਕੇ ਉਹ ਕਹਿੰਦਾ ਮੈਂ ਪੈਨਲਟੀ ਪਵਾਤੀ ਜਿੱਥੇ ਪੁਆਇੰਟ ਚੱਲੂਗਾ ਨਹੀਂ ਚੱਲੂਗਾ ਅਫਸਰ ਕੋਲ ਸਿਰਫ ਪਾਵਰ ਹੈ ਕਿ ਉਹਦਾ ਜਿਹੜਾ ਜੁਰਮਾਨਾ ਵੇਵ ਆਫ ਕਰ ਸੋ ਵੇਅਰ ਇਜ਼ ਕੌਂਸਲ ਸਟੈਂਡ ਜੀ ਕੌਂਸਲ ਬੇਕੂਫ ਚ ਬੰਦੇ ਦਾ ਵਟ ਆਈ ਪ੍ਰਪੋਜ਼ ਜੀ ਸਰ ਤੁਸੀਂ ਥੋੜ੍ਹਾ ਆਪਣੇ ਕੌਂਸਲ ਨੂੰ ਸਰ ਤਗੜਾ ਕਰੋ ਜੀ ਦੀ ਸਟਰੀਟ ਲਾਈਟ ਠੇਕੇਦਾਰ ਦੇ ਮਸਟ ਗੈਟ ਦਿਸ ਮੰਥਲੀ ਸਰਟੀਫਿਕੇਟ ਫਰੋਮ ਦਾ ਕੌਂਸਲ ਮੈਂ ਤੁਹਾਨੂੰ ਬੇਨਤੀ ਕਰਨ ਜਾ ਰਿਹਾ ਸਾਰੇ ਹਾਊਸ ਦੀ ਜਾਣਕਾਰੀ ਵਾਸਤੇ ਮੇਰੀ ਰਿਕੁਐਸਟ ਇਹ ਹੈ ਕੰਪਿਊਟਰ ਵਾਲੀ ਕੋਈ ਗੱਲ ਨਹੀਂ ਕੰਪਿਊਟਰ ਤੁਸੀਂ ਫੋਨ ਕਰ ਦਿਓ ਕੋਈ ਗੱਲ ਨਹੀਂ ਫੋਨ ਕਰ ਕੋਈ ਦੂਸਰਾ ਪੁਆਇੰਟ ਮੇਰੀ ਰਿਕੁਐਸਟ ਇਹ ਹੈ ਕਿ ਤੁਸੀਂ ਐਕਸੀਐਨ ਦੇ ਦਫ਼ਤਰ ਦੇ ਵਿੱਚ ਕਿਸੇ ਮੁੰਡੇ ਨੂੰ ਭੇਜ ਕੇ ਆਪਣੀ ਐਪਲੀਕੇਸ਼ਨ ਦਾ ਪੁਆਇੰਟ ਨੰਬਰ ਲਿਖ ਕੇ ਰਸੀਟ ਕਰਾ ਦਿਓ ਬਿਲਕੁਲ ਦੁਬਾਰਾ ਪੁੱਛਣ ਦੀ ਲੋੜ ਨਹੀਂ ਫਿਰ ਤੁਸੀਂ ਅੱਠਵੇਂ ਦਿਨ ਜਾ ਕੇ ਨਾ ਫਿਰ ਰਿਮਾਈਂਡਰ ਦੇ ਦਿਓ ਰਿਮਾਈਂਡਰ ਤੋਂ ਬਾਅਦ ਅਗਲੀ ਜ਼ਿੰਮੇਵਾਰੀ ਮੇਰੀ ਹੈ ਨਾ ਕਿ ਅਫਸਰਾਂ ਦੀ ਸਰ ਵਾਈ ਡੋਂਟ ਦੇ ਟੇਕ ਅ ਮੰਥਲੀ ਸਰਟੀਫਿਕੇਟ ਔਰ ਬਾਈ ਮੰਥਲੀ ਟ੍ਰਾਈ ਮੰਥਲੀ ਸਰਟੀਫਿਕੇਟ ਫਰਮ ਅਸ ਟੈਲ ਮੀ ਨੋ ਸਰ ਸਰਟੀਫਿਕੇਟ ਦੇ ਆਰ ਵਰਕਿੰਗ ਪ੍ਰੋਪਰਲੀ ਔਰ ਨਾਟ ਨਹੀਂ ਸਰਟੀਫਿਕੇਟ ਲੈ ਲਾਂਗੇ ਸਰਟੀਫਿਕੇਟ ਲੈਣ ਦੀ ਕੋਈ ਗੱਲ ਨਹੀਂ ਘੱਟੋ ਘੱਟ ਸਰ ਸੁਣਵਾਈ ਤਾਂ ਹੋਗੀ ਤੇ ਸਰ ਸੁਣਵਾਈ ਹੈ ਨਹੀਂ ਜੀ ਬਸ ਤਾਂ ਸਰਟੀਫਿਕੇਟ ਆਪਾਂ ਲੈ ਨਹੀਂ ਰਹੇ ਨੋ ਸਰ ਨਹੀਂ ਮੇਰੇ ਕੋਲ ਤਾਂ ਲੈ ਰਹੇ ਆ ਮਤਲਬ ਕਿ ਮੈਂ ਕੀ ਜੱਜ ਨਹੀਂ ਸਰ ਕਾਉਂਸਲਰ ਤੋਂ ਨਹੀਂ ਮੇਰੇ ਕੋਲ ਤੁਹਾਡੇ ਬੰਦੇ ਆਂਦੇ ਸਰਟੀਫਿਕੇਟ ਲੈਂਦੇ ਬਾਕੀ ਪਤਾ ਹੀ ਨਹੀਂ ਸਰਟੀਫਿਕੇਟ ਹੈ ਜਿਹੜਾ ਨਹੀਂ ਮੈਮ ਹੱਥ ਨਹੀਂ ਲੱਗਿਆ ਸਰ ਨਹੀਂ ਆਂਦੇ ਧਿਆਨ ਨਹੀਂ ਬਣਾਉਣ ਨਾਲ ਸਰ ਸਰਟੀਫਿਕੇਟ
जानकारी दस रहा मैं बार बार भी दसिया मैं लगता मेरे यकीन नहीं कर रहे मेरे कोई डिस्क्रिप्शन नहीं है मेरे को डिस्क्रिप्शन हैगी है वो ये हैगी है कि वार्ड नंबर 48 अंदर जो मेरे भाई का मेरा वार्ड है लाइटा एल एन सब तो लाते उत्थे लग रही है ये मेरे को डिस्क्रिप्शन हैगी है सर हाउ कम सारे शहर से लग रही है अच्छा बाकी दूसरी गल शहर तुम्हें सुनया नहीं कमिश्नर साहब ने दसिया कमिश्नर साहब ने उन्होंने ताड़ना की है वाली वाले और इन्होंने प्लैनिंग की है मेरी नॉलेज नहीं है थोड़ा मैं दसिया उन्होंने बाकी मैं कमिश्नर बह गल कर लूँगा ये काम बड़ा फास्ट हो जा रहा जो कमिश्नर ने प्लैनिंग की है वो मेरे तो बाहर हो गए इन्होंने पता नहीं बैठ तरीका लभ्या तो वो जल्दी आप जी करना जो नहीं वो कि मैं Mayor Saab, kindly 1 minute attention, sir. I want PNR department to apologize for this, sir. Dele, sir. मेयर साहब उन्होंने दो सौ मिनट टाइम दो सारे ज्यादा कोई बोलेगा फिर अभी मैं तो बोलना को टाइम ओना लगना जो पूरा पूरा लवोगे अगे पिछे वाले का सेम टाइम ही होना ठेकेदार परमिंदर सिंह जी ने पूछा जाए सोसाइटी वालों पिछली बार भी गरम गरम फल ठीक है थैंक यू सर एक बार तुम्हें क्या बस्ती ना गुरुद्वारा रोड पे
चीज देखी है जे उतने जगह सू पास हो जाएगी पटवारी की रिपोर्ट प्राप्त आ जाएगी तो सर एक्सपीरियंस बस्ती की सारी समस्या सारी हल हो जाए ਸਾਹਿਬ पिछले साल आदि कारपोरेटर सोसाइटी नूं तुसीं ठेका दित्ता सी जिहदे विच उहनां ने कोई काम नहीं साडे वार्ड दा कीता। वार्ड नंबर 37 मैं कुलेश ग्रोवर बोल रही हां, उहदे विच कोई काम नहीं कीता। उस ठेकेदार कोल कोई लेबर ही नहीं हैगी, जिहदे कोल लेबर नहीं उहनूं ठेका लैण दा की हक है जी। ठेकेदार नाम की है? शेखर जी। बिल्कुल ठीक है, उहनां कोल लेबर ही नहीं। जे असीं अपने कोल लेबर लिया के काम शुरू करवाया, कहिंदे जी तुसीं लेबर बड़ी महंगी लाई है। बिल नहीं बनाया या काम करेगा किन्ने साल टाइम होगा? 5 साल 7 साल से किन्ना टाइम होगा? शेखर बिल पास करने हर कौंसल तसली होनी चाहिए है। जे काम होया तो आप कोई गुनाह नहीं करना, कोई पाप नहीं करना, काम है पैसे दो। एक मिनट दे, जेकर काम नहीं होया तो आप कराना भी नहीं, जे उन्हें मेरे द्वारा काम नहीं करना भी नहीं, नहीं करना तो ठीक है रहना, इन खत्म करो फिर। ਨਜਾਤਮ ਨਗਰ ਕੇਜੀਐਸ ਪੈਲਸ ਕੋਲ ਬਹੁਤ ਪੁਰਾਣਾ ਡੰਪ ਹੈ, ਪਲੀਜ਼ ਉਹਨੂੰ ਰਿਮੂਵ ਕਰਵਾਓ। ਮੈਨੂੰ ਉੱਥੋਂ ਬਹੁਤ ਲੋਕਾਂ ਦੀਆਂ ਸ਼ਿਕਾਇਤਾਂ ਜਗ੍ਹਾ ਤੁਸੀਂ ਸੁਜੈਸਟ ਕਰ ਦਿਓ। ਉਹ ਜਿਹੜਾ ਕੂੜਾ ਉਹ ਜਿਹੜਾ ਮੈਨੇ ਕੱਲ ਮੇਰੀ ਉਹ ਕੂੜਾ ਜਿਹੜਾ ਹੈ ਇਹ ਸਾਡਾ ਕੰਮ ਨਹੀਂ ਹੈਗਾ, ਜਗ੍ਹਾ ਦੇ ਨਹੀਂ, ਇਹ ਤੁਹਾਡਾ ਕੰਮ ਹੈ, ਇਹ ਤੁਹਾਡਾ ਕੰਮ ਹੈ, ਇਹ ਤੁਸੀਂ ਦੇਖੋ ਯਾਰ, ਇਹ ਤੁਹਾਡਾ ਕੰਮ ਹੈ। ਮੈਂ ਦੱਸਣਾ ਉਹ ਕੂੜਾ ਵੀ ਪਹਿਲਾਂ ਜਵਾਬ ਦਾ ਸਵਾਲ, ਉਹ ਜਿਹੜਾ ਕੂੜਾ ਕਿੱਥੋਂ ਆਉਂਦਾ? ਤੁਹਾਡੇ ਨਾਲ ਦੇ ਵਾਰਡ ਦਾ ਤੇ ਆਉਂਦਾ? ਨਾਲ ਦੇ ਵਾਰਡ ਦਾ ਵੀ ਆਉਂਦਾ, ਮੇਰੇ ਵਾਰਡ ਦਾ ਵੀ ਆਉਂਦਾ। ਉਹ ਹੈਲਥ ਅਫਸਰ ਦਾ ਕੰਮ ਹੈ, ਵਾਰਡ ਦੇ ਵਿੱਚ ਕੋਈ ਜਗ੍ਹਾ ਦੇਖਣ ਉੱਥੋਂ ਰਿਮੂਵ ਕਰਨਾ। रिपोर्ट आ जाएगी फरवरी दी, उस तो एस्टीमेट बनेगा, बीएनआर बनाएगा, जब प्रॉपर प्रोसीजर होएगा। कितना टाइम लगेगा? महीना 2 महीने? मैं ये भी तो दसो ना, एटलीस्ट 2 भी लग जाने चाहिए। चलो इनको रिमूव करवाओ इस डंबल। एक साहब और मेरी गल सुनो, साईं दा स्कूल दे बाहर मेयर साहब और साईं दा स्कूल दे बाहर डंबल है पूरा। मेयर साहब हेलो, हेलो जवाब।
ਮੈਂ ਤਾਂ ਸੁਣ ਲਓ, ਮੈਨੂੰ ਜਵਾਬ ਲਓ, ਮੈਂ ਬੋਲਾਂ। ਹਾਂ ਬੋਲੋ। ਇਹ ਬਿਲਕੁਲ ਜਵਾਬ ਉਹੀ ਹੈ ਜੋ ਪਹਿਲੀ ਬੋਲੇ ਜੀ ਹੁਣੀ, ਇਹ ਸੇਮ ਜਵਾਬ ਹੈ। ਤੁਹਾਡੇ ਇਲਾਕੇ ਦਾ ਕੂੜਾ ਆਉਂਦਾ ਹੈ, ਨਾਲ ਦੇ ਵਾੜਾ ਮਿਲਦਾ। ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਬੈਠ ਕੇ ਜਿੰਨੇ ਸਰਾਊਂਡਿੰਗ ਕੌਂਸਲ ਹੈਗੇ, ਚਾਰ ਜਾਂ ਪੰਜ ਜਿੰਨੇ ਕੌਂਸਲ ਹੈਗੇ ਨੇ, ਬੈਠ ਕੇ ਮੀਟਿੰਗ ਕਰ ਲਓ, ਮੈਨੂੰ ਵੀ ਬੁਲਾ ਲਓ, ਮੈਂ ਮੌਕੇ ਲੈ ਜਾਵਾਂ ਜਾਂ ਦਫ਼ਤਰ ਆ ਜਾਓ, ਉਹਦਾ ਸਮਾਂ ਤਾਂ ਸੋਚ ਲਈਏ। ਮੈਂ ਗੁੱਲੂ ਭਾਜੀ ਨੂੰ ਕਿਹਾ ਸੀਗਾ ਵੀ ਇਹਦਾ ਸਮਾਂ ਕਰ ਜਾਓ, ਰਲ ਕੇ ਸਲਾਹ ਕਰ ਲਈਏ। ਮੇਰੇ ਕੋਈ ਨਹੀਂ ਐਸਾ ਆਇਆ, ਗੁੱਲੂ ਹੋਰਾਂ ਡਿਊਟੀ ਲਾਓ, ਮੇਰੇ ਕੋਲ ਆ ਜਾਣ, ਆਸ ਪਾਸ ਦੇ ਕੌਂਸਲ ਬੁਲਾ ਲਈਏ, ਬਈ ਕੂੜਾ ਇੱਥੇ ਕਿੱਦਾਂ, ਦੱਸੋ ਕਿੱਥੇ ਜਾ ਰਹੇ। ਗੱਲ ਪੂਰੀ ਹੋ ਜਾਂਦਾ ਜਵਾਬ ਲਈਏ। ਤੁਸੀਂ ਵੀ ਇੱਥੇ ਬੈਠੇ ਹੋ, ਟਾਈਮ ਵੇਸਟ ਹੋ ਰਿਹਾ ਸਾਡਾ। ਉਹ ਬੋਲੇ ਇਹ ਬੋਲੇ, ਪਹਿਲਾਂ ਜਿਹੜੇ ਅੱਗੇ ਬੈਠੇ ਹੁੰਦੇ ਉਹ ਤਾਂ ਪਿੱਛੇ ਵਾਲਿਆਂ ਨੂੰ ਪ੍ਰੋਬਲਮ ਹੁੰਦੀ, ਜਦੋਂ ਅਸੀਂ ਪਿੱਛੇ ਬੈਠੇ ਹੁੰਦੇ ਹਾਂ ਅਗਲੇ ਵਾਲਿਆਂ ਨੂੰ ਪ੍ਰੋਬਲਮ ਹੁੰਦੀ ਹੈ। ਤੁਸੀਂ ਕੰਪਲੇਂਟ ਸਾਡੇ ਕੋਲੋਂ ਰਿਟਰਨ ਲਵੋ, ਰਿਟਰਨ ਕੰਪਲੇਂਟ ਅਗਰ ਹਫ਼ਤੇ ਵਿੱਚ ਨਹੀਂ ਸੋਲਵ ਹੁੰਦੀ ਫਿਰ ਅਸੀਂ ਡਰਨਾ ਚੁੱਕੇ ਆ ਤੇ ਕੋਈ ਨੀ, ਤੁਸੀਂ ਗੱਲ ਕਰ ਲਓ, ਆਪਾਂ ਰਿਪੀਟ ਨਾ ਕਰੀਏ ਸਰ। ਪਰ ਫਿਰ ਵੀ ਹਰ ਨੂੰ ਮੌਕਾ ਦੇ ਬੋਲਣ ਦਾ, ਮੇਰੇ ਵਾਰਡ ਦੇ ਸਵੀਪਰ ਜਿਹੜੇ ਨੇ ਉਹ ਤੁਹਾਡਾ ਬਿਲਕੁਲ ਇਹੀ ਜਿੱਥੇ ਸੇਮ ਰਿਲੇਟਡ ਹੈ, ਬਿਲਕੁਲ ਸੇਮ ਗੀਤ ਹੈ, ਅਸੀਂ ਉਹ ਸਮਾਧਾਨ ਕਰ ਰਹੇ ਹਾਂ, ਬੇਨਤੀ ਤਾਂ ਕਰ ਰਹੇ ਹਾਂ, ਨਾਲ ਮਿਲ ਕੇ ਕਰਾਂਗੇ ਆਪਾਂ ਸਰ। ਫਿਰ ਮੇਰੇ ਵਾਰਡ ਦੇ ਵਿੱਚ ਟਿਊਬਲ ਲੱਗਣੇ ਆ, ਦੋ ਲੱਦੇ ਵਾਲੀ ਪਿੰਡ ਅਤੇ ਨੰਗਲ ਸ਼ਰਮਾ ਪਿੰਡ, ਉਹਨਾਂ ਦਾ ਮੈਂ ਐਸਟੀਮੇਟ ਬਣਾਉਣ ਲਈ ਦਿੱਤਾ, ਐਸਟੀਮੇਟ ਬਣ ਵੀ ਗਿਆ, ਏਜੰਡੇ ਦੇ ਵਿੱਚ ਪਾਇਆ ਨਹੀਂ ਗਿਆ, ਉਹ ਮੈਨੂੰ ਵਜ੍ਹਾ ਦੱਸ ਦਿੱਤੀ ਜਾਵੇ। ਮੈਂ ਆਪਾਂ ਜੇ ਪਾਣੀ ਦਾ ਸਾਰੇ ਬੈਲਾਂ ਦਾ ਟਿਊਬਲ ਦਾ ਪ੍ਰੋਗਰਾਮ ਬਖੈਰ ਪਾ ਲਵਾਂ ਜੀ, ਪਾ ਲਵਾਂ, ਕਿਉਂਕਿ ਅਸੀਂ ਉੱਪਰੋਂ ਟੈਂਡਰ ਐਟਮ ਪਾਉਣ ਦਾ ਫੈਸਲਾ ਖਤਮ ਕਰਤਾ ਹੋਇਆ, ਫਿਰ ਵੀ ਹਾਊਸ ਚਾਹੀਦਾ, ਪਾਣੀ ਬੜਾ ਜ਼ਰੂਰੀ ਹੈ, ਮਸਲਾ ਪਾਣੀ ਪੀਣ ਨੂੰ ਚਾਹੀਦਾ, ਗਰਮੀਆਂ ਦਾ ਮੌਸਮ ਹੈ, ਤੁਸੀਂ ਕਹੋਗੇ ਅਸੀਂ ਉੱਪਰੋਂ ਪਾ ਲਵਾਂਗੇ ਸਰ। ਬਹੁਤ ਜ਼ਰੂਰੀ ਹੈ ਜੀ, ਹੋਰ ਤੁਹਾਡੀ ਜਾਣ ਬਾਰ ਬਾਰ ਮੈਨੂੰ ਕਹਿਣ ਚੰਗਾ ਲੱਗਦਾ, ਅਸੀਂ ਮੀਟਿੰਗ 15 ਦਿਨ 'ਚ ਨਹੀਂ, 14 ਦਿਨ 'ਚ ਕਰਦੇ, 13 ਦਿਨ 'ਚ ਕਰਦੇ, ਮੀਟਿੰਗ ਕਰਨ ਜਾ ਰਹੇ ਹਾਂ ਸਰ। ਇਹਨੇ ਦਿਨਾਂ ਕੋਈ ਮੁਸ਼ਕਿਲ ਨਹੀਂ ਹੋਈ, ਜੇ ਤੁਹਾਡੀ ਜੇ ਤਾਂ ਪੈ ਜਾਏਗਾ ਕੋਈ ਅੱਜ ਗੱਲ ਨਹੀਂ, ਮੈਂ ਮੀਟਿੰਗ ਕਰ ਰਿਹਾ ਜਲਦੀ, ਮੈਂ ਸਾਰੇ ਹਾਊਸ ਨੂੰ ਕਹਿ ਰਿਹਾ, ਹਾਊਸ ਕੋਈ ਬੰਦਾ ਝੂਠ ਨਹੀਂ ਬੋਲ ਸਕਦਾ, ਮੈਂ ਜਵਾਬ ਦਿਆਂ ਸਰ। ਮੈਂ 15 ਦਿਨ 'ਚ ਮੀਟਿੰਗ ਕਰ ਰਿਹਾ, ਜੇ ਤੁਹਾਨੂੰ ਇਹਦਾ ਮੈਡਮ ਨਹੀਂ ਸਮੇਂ ਤਾਂ ਫਿਰ ਮੈਨੂੰ ਪੁੱਛ ਲੈ ਦੇ, ਫਿਰ ਤੁਸੀਂ ਸਾਨੂੰ ਸੈਟ ਪੇ ਕਰਨਾ ਚਾਹੀਦਾ। ਮੈਂ ਇੱਕ ਹੋਰ ਬੇਨਤੀ ਕਰਨਾ ਕਿ ਨਵੀਆਂ ਐਲਈਡੀ ਲੱਗ ਰਹੀਆਂ, ਉਹਨਾਂ ਦੀ ਕੰਡੀਸ਼ਨ ਦੇ ਵਿੱਚ, ਮਤਲਬ ਉਹਨਾਂ ਦਾ ਜਿਹੜਾ ਪਾਸ ਕੀਤਾ ਗਿਆ ਬੰਦਾ, ਉਹਦੇ ਵਿੱਚ ਕੀ ਕੰਡੀਸ਼ਨ 'ਚ ਆ, ਉਹ ਸਾਨੂੰ ਕੌਂਸਲਰਸ ਨੂੰ ਦੱਸੀ ਜਾਵੇ। ਕਿਉਂਕਿ ਮੈਂ ਇੱਕ ਤੁਸੀਂ ਸ਼ਾਇਦ ਸੁਣਿਆ ਨਹੀਂ, ਐਲਈਡੀ ਦੀ ਸਪੈਸ਼ਲ ਮੀਟਿੰਗ ਕਰਨ ਜਾ ਰਹੇ ਹਾਂ, ਸਾਹਿਬ ਤੁਹਾਨੂੰ ਬੋਲਿਆ ਸੀਗਾ, ਬਰਦਾਸ਼ ਜੀ ਨੇ ਬੋਲਿਆ ਸੀ, ਆਪਾਂ ਐਲਈਡੀ ਮੀਟਿੰਗ ਸਪੈਸ਼ਲ ਕਰਨ ਜਾ ਰਹੇ ਹਾਂ, ਵੇਟ ਕਰੋ, ਤੁਹਾਨੂੰ ਮੇਰਾ ਉਹਦਾ ਐਗਰੀਮੈਂਟ ਸਭ ਮਿਲੇਗਾ, ਕੋਈ ਸਟੱਡੀ ਕਰ ਲਿਓ, ਆਪਾਂ ਡਿਸਕਸ ਕਰ ਲਾਂਗੇ, ਠੀਕ ਹੈ ਜੀ। ਉਹ ਕੀ ਕਹਿ ਰਿਹਾ, ਮੇਰੀ ਬਾਰ ਦੇ ਜੋ 13 ਨੰਬਰ ਦੇ ਕੰਮ ਸੀ, 2 ਨੰਬਰ ਦੇ ਕੰਮ ਪਾਏ ਗਏ ਆ,
ਉਹ ਤੇਰਾ ਨੰਬਰ ਤੇ ਕੰਮ ਪਾਏਗਾ मेरिया गल भी ध्यान दिता जाए बैल बंदी सारे ध्यान मैं जो पढ़ा उन्होंने बैलो बैलो बहुत मेहनत तो बाद चालू हो गया जी हूँ भी अभी भी सौ तो बस मेरे हिसाब से बंद पे जो मर्जी चेक कराओ जी जेकर कंप्लेट दी है महीना महीना कोई हल नहीं गया जी ओ एक और बेनती थी साढ़े छे वार्ड पेंदे जी लागे लागे निमे भाई का साडा अवतार भाई पंगा भाई सारे ने ਜਿਹੜਾ ਰਿਪੇਅਰ ਕਰਦਾ ਹੁੰਦਾ ਯਾਰ ਕੀ ਜਰਮਾਨਾ ਨਹੀਂ ਬੰਦਾ ਤੋਲਦੇ ਆ ਪਤਾ ਲੱਗੇ ਮੈਂ ਕਿਹਾ ਉਹ ਲੜਕਾ ਇੱਕ ਹੀ ਰਿਪੇਅਰ ਕਰਦਾ ਜੀ ਵਾਰਡ ਦੇ ਵਿੱਚ 6 ਪੈਂਦੇ ਆ ਜੀ ਵਾਰਡ ਨੰਬਰ ਤੁਹਾਡਾ ਤਾਂ ਵਾਰਡ ਨੰਬਰ 52 ਜੀ 52 ਕਰਦਾ ਨੂੰ ਪ੍ਰਾਂਤ सारे हो सके कंप्लेंट इन राइटिंग दे दो पॉइंट नंबर लिख के कंप्लेंट देने तो बाद फिर आफ्टर वीक अठवें दिन जाके रिमाइंडर दे दो रिमाइंडर तो बाद तुसी मेरे नाल गल कर लो ओदा जवाब मैं दूंगा ठीक है नहीं देंगे सर मैं रिटन कंप्लेंट दित्ती आ इन्होंने जेई नाल गल कर लो जेई पेपर जिद्दां ओमा मेरी दित्ती ओदा दे कंप्लेंट दित्ती तुसी सर मैं रिटन दित्ती जी इन्होंने जेई तुहाडे कोल ठीक है कि सर मेरे कोई कटाउन भी है मैं हजे तक नहीं कटियां नहीं तुहाडे कोल ठीक है सर हैगी मैं कॉफी मैं कल दे दंदा तुहानू जी रिमाइंडर भी है हां जी मेरे फोन च भी हैगा हुणे दे दे फोन दे मैं रिमाइंडर ते ओके दोनों दे दे मैं दे देना जी इन्हां नूं खड़ा करके पुछ लो जवाब दे दूंगा जी हां जी मैं कह इत्थे अफसर हैगा तो उहनूं पुछ लो नहीं रसीद वाले इत्थे नहीं हुंदे ना जी दोबारा कर लो ढकन कौंसलर की वैल्यू देख लो भी है नहीं हजार रुपया भी है नहीं ਅਸੀਂ ਨਵਾਂ ਟੈਂਡਰ ਲਗਾ ਰਹੇ ਹਾਂ ਜੀ ਟੈਂਡਰ ਲਗਾ ਰਹੇ ਸੁਣਦੇ ਹਾਂ ਸਾਨੂੰ 4 ਮਹੀਨੇ ਹੋ ਗਏ ਆ ਜੀ ਟੈਂਡਰ ਲੱਗ ਰਹੇ ਆ ਕਿਹੜੇ ਜਦੋਂ ਲੱਗਣੇ ਆ ਦੱਸੋ ਟੈਂਡਰ ਲੱਗ ਦਿੱਤੇ ਜਦੋਂ ਟੈਂਡਰ ਲੱਗੋ ਉਸ ਤੋਂ ਬਾਅਦ ਕੌਂਸਲਰ ਨੂੰ ਕਰੋ ਕੋਲ ਦੇ ਜਾਣਾ ਸੀ ਉੱਤੇ ਸਰ ਜੇ ਮੇਨਟੇਨੈਂਸ ਦੇ ਪੈਸੇ ਕੌਂਸਲਰਾਂ ਕੋਲ ਤੇ ਰੱਖੇ ਜਾਣ ਜਿੱਥੇ ਜ਼ਰੂਰਤ ਹੋਵੇ ਬਾਰ-ਬਾਰ ਆਉਣ ਦਾ ਚੱਕਰ ਵੀ ਨਾ ਪਵੇ ਸਰ ਬਾਰਡ ਫਰਕ ਮਨਜ਼ੂਰ ਹੈ ਸਾਰੇ ਨੂੰ ਸਰ ਬਾਰਡ ਫਰਕ ਬਣਾ ਲਾਂਗੇ 3.5 ਲੱਖ ਰੁਪਿਆ ਕੌਂਸਲਰਾਂ ਨੂੰ ਦੇ ਦਿਓ ਜੀ ਸਰ ਕਰ ਲਾਂਗਾ ਜੀ
ਅਸੀਂ ਵੀ ਸਾਰਿਆਂ ਦੀ ਗੱਲ ਰੱਖ ਲਗੇ ਸਾਰੇ ਕੌਂਸਲਰਾਂ ਦੀ 5 ਮਹੀਨੇ ਹੋ ਗਏ ਆ ਜੀ ਗੱਡਰ ਲੱਭਦੇ ਫਿਰਦੇ ਆ ਰੋਡ ਗਲੀਆਂ ਲੱਭਦੇ ਫਿਰਦੇ ਆ ਕਿਨੂੰ ਕਿਨੂੰ ਲੱਭੀਆਂ ਦੱਸੋ ਐਕਸ਼ਨ ਦਾ ਵੀ ਮੇਰਾ ਕਹਿੰਦੇ ਸਾਡੇ ਮੈਂ ਉਹ ਵੀ ਮਜਬੂਰ ਐਕਸ਼ਨ ਦਾ ਕੀ ਕਰਨੀ ਆ ਜਦ ਉਹਨਾਂ ਦੇ ਕੁਝ ਹੈ ਹੀ ਨਹੀਂ ਆ ਪੱਲੇ ਸਰ ਰੋਜ਼ ਸਵੇਰੇ ਕਹਿੰਦੇ ਅੱਜ ਸ਼ਾਮੀ ਰੋਡ ਗਲੀਆਂ ਸਾਫ਼ ਹੋ ਜਾਣੀਆਂ ਪਿਛਲੇ 3.5 ਲੱਖ ਰੁਪਏ सारे राजा जी जवाब ले लो मेरी बेनती है सारे हाउस बैठ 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 नहीं बैठो वाली चिंता नहीं भैन जी मेरे जवाब ले लैंदे हो तुसी बैठ जाओ ताड़ी वाली भी आ जाओगी नहीं जी 5 मिनट तुसी बैठ जाओ बिल्कुल बैठ जाओ राजा जी गल ऐसा है मैं सारे हाउस की बेनती कर रहा तुसी सारे सारे हाउस रिलेटेड सवाल है तुहाडा जे तुहानू मेन होंदा चौकी हुंदा है टक्कर नहीं मिल रहा या रोड मिल रही ये समस्या सारिआं दी आ इनकलूडिंग मेरी भी आ ते इहदा तुसी जवाब बंसल नूं देण जा रहे ने ते ओह तुसी कंप्लीट प्लीज सारे सुन लो इहनूं रिपीट ना करी आपां इह मेरी हथ जोड़ के बेनती आ मिट्टी भी जिनी गई उन्नी पाई गई जी ओदा कोई हिसाब किताब नहीं भाई भी मंग हटे कई बार असं भी मंग हटे हैं जी वो पार्क का हिसाब दिता जाए तो उन्होंने कंप्लीट करा के दिता जाए साड़ी पार्क ये हिसाब जो जोर कुर्से ने उन्होंने एक्शन कौन ने कंसर्न हरशरण कौर रखी मेरे लतीफपुरे की एक मेरी वार्ड में एक सड़क है वो पहले भी सर मतलब उत्थे एक वर्कर की डेथ हो गई थी सीवरेज फैल गया तो उस तो बाद सर 6 महीने हो गए सर वो सड़क के मतलब सीवरेज पे आए उस बस मतलब जी सा काफ़ी कलोनीस में सड़क जा रही है और स्पैशली जी सड़क है वो उत्ते कैम्ब्रिज स्कूल दिया एनजीएन स्कूल दिया इनोसेंट दिया सारिया बसिस जा रही हैं बच्चों दिया तो हम सर बरसात शुरू हो जाएगा तो बरसात तो पहले प्लीज़ जो सड़क का कुछ करवा सकते हो क्योंकि सारे मतलब होने ही चीज़ पूछ रहे सानू आके कि सड़क कदों करनी और 6 महीने हो गए सर क्योंकि मतलब मेन बच्चों की प्रॉब्लम है क्योंकि सलाम एरिया वा छोटी छोटी गलिया ने उन्होंने सीवरेज हमेशा ही काम करना वा मतलब 25 साल हो गया अजे तक कभी उन्होंने सफाई नहीं की उन्होंने गार वगैरह नहीं कराई जो जाते हैं साढ़े को गए 3 बार तीन ही बंदे चार वो कहते चार बार फिर मैं जो करना सफाई करा लो जी मेरी गल मेन है
ਉਹ ਬਿਲਡਿੰਗਾਂ ਦੀ ਹੈ। ਬਿਲਡਿੰਗਾਂ ਦੇ ਰਿਲੇਟਡ ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ ਜਿਹੜੀ ਹੈਗੀ ਹੈ ਉਹ ਸਾਰਾ ਇੱਕ ਆਮ ਦੇਖਿਆ ਜਾਂਦਾ ਹੈ ਕਿ ਜਿਹੜੇ ਛੋਟੇ ਸਕੂਲ ਦੇ ਬੱਚੇ ਬੱਚਾ ਪੜ੍ਹਦੇ ਆ ਪੜ੍ਹਾਉਣ ਵਾਸਤੇ ਜਿਹੜੇ ਆਮ ਲੋਕ ਹੈ ਉਹ ਲੋਕੀ ਦਾਨ ਕਰਦੇ ਜ਼ਮੀਨਾਂ ਕਿ ਜਿੱਥੇ ਬੱਚੇ ਨੇ ਪੜ੍ਹ ਕੇ ਕੱਲ੍ਹ ਨੂੰ ਭਵਿੱਖ ਬਣਾਉਣਾ ਹੈ। ਲੇਕਿਨ ਸਾਡੇ ਉੱਤੇ ਗੜੇ ਦੇ ਵਿੱਚ ਕੀ ਹੈ ਮੈਂ ਪ੍ਰਾਂਤਲ ਭਗਤ ਗੜੇ ਤੋਂ ਵਾਰਨਰ ਬਾਈ ਨੂੰ ਗੜੇ ਦੇ ਵਿੱਚ ਜਿਹੜਾ ਸਕੂਲ ਹੈ ਮੁੰਡਿਆਂ ਦਾ ਸਕੂਲ ਬਣਿਆ ਸੀ ਮਿਡਲ ਸਕੂਲ ਉਹਦੇ ਵਿੱਚੋਂ ਕਨਾਲਾਂ ਦੇ ਹਿਸਾਬ ਨਾਲ ਨਹੀਂ ਕਿੱਲਿਆਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਲੋਕਾਂ ਨੇ ਜਿਹੜੀਆਂ ਜਗ੍ਹਾ ਜਿਹੜੀ ਗਰਾਊਂਡਾਂ ਸੀ ਸਾਰੀਆਂ ਮਾਲੀਆਂ ਹੋਈਆਂ। ਉਸ ਤੋਂ ਬਾਅਦ ਜਿਹੜੀ ਸਕੂਲ ਦੇ ਬਾਹਰ ਦਾ ਫਰੰਟ ਸੀਗਾ ਉਹ ਵੀ ਲੋਕਾਂ ਨੇ ਅਕਵਾਇਰ ਕਰ ਲਿਆ ਹੋਇਆ ਹੈ ਔਰ ਉਹ ਬਿਲਡਿੰਗ ਨੂੰ ਭਾਗ ਦੇ ਵਿੱਚ ਮੈਂ ਦੇਖਦਾ ਵਾਂ ਮੈਂ ਐਸ ਪੀ ਸਾਹਿਬ ਨਾਲ ਗੱਲ ਕੀਤੀ ਐਮ ਪੀ ਸਾਹਿਬ ਨਾਲ ਗੱਲ ਕੀਤੀ ਸੀ ਐਡ ਦੀ ਫਾਈਲ ਬਣੀ ਪਈ ਆ ਚੰਡੀਗੜ੍ਹ ਕੇਸ ਲੱਗਾ ਪਿਆ ਹੋਇਆ ਮੇਰੇ ਖਿਆਲ ਉਹਨੂੰ ਤੋੜਨ ਵਾਸਤੇ ਵੀ ਉਹਨਾਂ ਨੂੰ ਆਏ ਪਏ ਆ ਆਰਡਰ ਲਿਖਣ ਅਜੇ ਤੱਕ ਕੰਮ ਹੋਇਆ ਨਹੀਂ ਹੈ। 25 ਸਾਲ ਪਹਿਲਾਂ ਆ ਜਾ ਕੇ ਉੱਥੇ ਬੀਜੇਪੀ ਕਾਂਗਰਸ ਬੀਜੇਪੀ ਅਕਾਲੀਆਂ ਦਾ ਰਾਜ ਰਿਹਾ ਸਾਡੇ ਉਸ ਵਾਰਡ ਦੇ ਵਿੱਚ ਕਾਂਗਰਸ ਪਹਿਲੀ ਵਾਰ ਲੈ ਚੁੱਕਿਆ ਵਾ ਪਰ ਅਜੇ ਤੱਕ 25 ਸਾਲਾਂ ਦੇ ਵਿੱਚ ਉਹ ਬਿਲਡਿੰਗ ਨੂੰ ਅਜੇ ਤੱਕ 10 ਤੋਂ 10 ਨਹੀਂ ਰੋਕੀ ਹੋਰ ਬਿਲਡਿੰਗ ਲਾਉਣਾ ਜਿਹੜੇ ਸਕੂਲ ਦੀ ਸਾਰੀ ਸਾਰੀ ਜਿਹੜੀ ਬਿਲਡਿੰਗ ਹੈ ਉਹ ਨਜਾਇਜ਼ ਬਣੀ ਹੋਈ ਹੈ। ਸਕੂਲ ਦਾ ਸਾਰਾ ਸੱਤਿਆਨਾਸ਼ ਕੀਤਾ ਗਿਆ ਸਕੂਲ ਜਿੱਥੇ ਬੱਚੇ ਪੜ੍ਹਦੇ ਆ ਸਕੂਲ ਦੀ ਬਿਲਡਿੰਗ ਬਣੀ ਹੈ ਸਕੂਲ ਕਿਹਦਾ ਸਕੂਲ ਸਰਕਾਰੀ ਹੈ ਸਰਕਾਰੀ ਸਕੂਲ ਸਰਕਾਰੀ ਸਕੂਲ ਹੈ ਸਰਕਾਰੀ ਸਕੂਲ ਦੇ ਪਹਿਲਾਂ ਜਿਹੜੀ ਐਕਚੁਅਲੀ ਜਿਹਨੂੰ ਸੀਗਾ ਪਹਿਲਾਂ ਪਿੰਡ ਸੀ ਉਹ ਪਿੰਡ ਦੇ ਵਿੱਚ ਪਿੰਡ ਦਾ ਸਕੂਲ ਸੀ ਜਦੋਂ ਉਹਨਾਂ ਨੇ ਕਨਵਰਟ ਕੀਤਾ ਕਾਰਪੋਰੇਸ਼ਨ ਵਿੱਚ ਕਾਰਪੋਰੇਸ਼ਨ ਕੋਲ ਜਗ੍ਹਾ ਆ ਗਈ ਜਿਹੜੇ ਉੱਥੋਂ ਦੇ ਲੈਂਡਲੋਰ ਸੀਗੇ ਜਿਹਨਾਂ ਪਹਿਲਾਂ ਜ਼ਮੀਨ ਦਿੱਤੀ ਹੋ ਗਈ ਉਹਨਾਂ ਵਾਪਸ ਲਿਆ ਕੇ ਲੋਕਾਂ ਨੂੰ ਸੀਧਾ ਕੱਟ ਕੁੱਟ ਕੇ ਜਾਂ ਜੋ ਵੀ ਹੈਗਾ ਉਹਨਾਂ ਨਾਲ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਪਾ ਦਿੱਤਾ ਮੰਡਾਂ ਤੋਂ ਬਾਅਦ ਮੰਡਾਂ ਤੋਂ ਬਾਅਦ ਜਿਹੜੀ ਬਾਹਰ ਹੀ ਰਹਿ ਬਚੀ ਸੀਗੀ ਜਿਹੜਾ ਕਿ ਮੇਨ ਰੋਡ ਹੈ ਰੋਡ ਤੋਂ ਪਿੱਛੇ ਤੋਂ ਸਕੂਲ ਰੱਖਿਆ ਕਿ ਚਲੋ ਰੋਡ ਤੋਂ ਬਾਅਦ ਆਪਣੇ ਅੱਗੇ ਵਧਾਉਂਦਾ ਜਾਊਗਾ ਉੱਥੇ ਲੋਕਾਂ ਨੇ ਆਪਣੇ ਘਰ ਕਮਰਸ਼ੀਅਲ ਚਾਹ ਬਣਾ ਲਈਆਂ ਦੁਕਾਨਾਂ ਪਾ ਕੇ ਬੈਠ ਹੋ ਜਾ ਇਹ ਨੌਲੇਜ ਜਿਹੜੀ ਸਾਰੇ ਕਾਰਪੋਰੇਸ਼ਨ ਵਿੱਚ ਹੈ ਇਹ ਕਾਰਪੋਰੇਸ਼ਨ ਇਹ ਕੰਮ ਕਰਨਾ ਚਾਹੁੰਦੀ ਹੈ ਮੈਂ ਨਾਲ ਪਾਰਟੀ ਨੂੰ ਪਿਆਰ ਮੈਨੂੰ ਸਟੇਟਸ ਦੱਸਿਆ ਜਾਵੇ ਕਿ ਮੈਂ ਉਹ ਹਮੇਸ਼ਾ ਨਾਲ ਖੜਾ ਉਹਨਾਂ ਨੂੰ ਸਟੇਟਸ ਦੱਸਿਆ ਵੀ ਉਹ ਬਿਲਡਿੰਗਾਂ ਦਾ ਕੀ ਬਣਿਆ ਸਕੂਲ ਦਾ ਹੋਰ ਸਵਾਲ ਹੈ ਹੋਰ ਹੈ ਜੀ ਉਸ ਤੋਂ ਬਾਅਦ ਅਗਲੀ ਬੈਠੀ ਜੇ ਕਿ ਮੈਂ ਇਹ ਸਵਾਲ ਦਾ ਜਵਾਬ ਨੈਸ਼ਨਲ ਮੀਟਿੰਗ ਦੇ ਡਿਟੇਲ ਜਵਾਬ ਪ੍ਰੋਬਲਮ ਮਿਲਦਾ ਜਾ ਨਹੀਂ ਮੈਂ ਪਹਿਲਾਂ ਡਿਟੇਲ ਆਣ ਗਏ ਨੂੰ ਬੋਲਦਾ ਦੇ ਉਹਦਾ ਸਟੇਟਸ ਦੱਸਿਆ ਜਾਵੇ ਤਾਂ ਮੈਂ ਉਹ ਨਹੀਂ ਤਾਂ ਮੈਂ ਉਹਦੀ ਪਰਸੂ ਕਰੂੰਗਾ ਕੋਈ ਦੇ ਕੇ ਉਹਦਾ ਮੈਂ ਪਰਸੂ ਕਰਾਂ ਦਿੰਦਾ ਕੌਣ ਤੋਂ ਸੈਂਡ ਬੰਦਾ ਜੀ ਬਿਲਡਿੰਗ ਬਣਾਏਗਾ जिते मेरे मैडम ने सुषमा मैडम ने मेरे ना बनाया मैं वो क्लियर करना चाहता वा अजे तक वो बिल्डिंग भी खड़ी है सुषमा मैडम खड़ी है ਨਹੀਂ ਸਰ ਮੈਂ ਕਲੀਅਰ ਕਰਨਾ ਗੱਲ ਸਾਰੀ ਦੋਨੋਂ ਅਫਸਰ ਤੇ ਬੈਠੇ ਮੈਡਮ ਮੈਂ ਭਾਈ ਕਲੀਅਰ ਹੋ ਜਾਂਦਾ ਵਾ ਦੋਨੋਂ ਅਫਸਰ ਤੇ ਬੈਠੇ ਆ ਇਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਕਹਿੰਦੇ ਚੰਡੀਗੜ੍ਹ ਲੈ ਕੇ ਭੇਜਦਾ ਉਦੋਂ ਚਿੱਠੀ ਆ ਗਈ ਲੈ ਕੇ ਇਹ ਸਾਡੇ ਅਧਿਕਾਰ ਵਿੱਚ ਨਹੀਂ ਹੈ ਤੁਹਾਡੇ ਪੀਸੇ ਸਭ ਤੋਂ ਉੱਤੇ ਬੈਠੇ ਮੈਂ ਕਿਹਾ ਬਿੱਲ ਸਾਹਿਬ ਜਨਾ ਬੋਲਿਆ ਜਾਏ ਇੱਕ ਮਿੰਟ ਸਵਾਲ ਆ ਗਿਆ ਨਾ ਨਾ ਜਨਾ ਉਹ ਕਹਿੰਦਾ ਕੋਈ ਮਸਲਾ ਨਹੀਂ ਹੈ ਜਵਾਬ ਨਹੀਂ ਆਇਆ ਨਹੀਂ ਜਵਾਬ ਆਇਆ ਨਹੀਂ ਮੈਡਮ ਬੈਠੀ ਆ ਮੈਨੂੰ ਮੈਡਮ ਦੇ ਜਾ ਮੈਂ ਆਪਾਂ ਨੂੰ ਨਾ ਬੋਲਿਆ ਜਾਏ ਮੇਰੇ ਸਾਹਿਬ ਦਾ ਨਾ ਬਾਰ ਬਾਰ ਉਹ ਹੀ ਗੱਲਾਂ ਰਿਪੀਟ ਹੋ ਰਹੀਆਂ ਨੇ ਮੈਂ ਕਿਹਾ ਨਾ ਗੱਲ ਨਾ ਗੱਲ ਨਾ ਮੈਂ ਕੋਈ ਗੱਲ ਨਹੀਂ ਆ ਕੇ ਚੱਲਦਾ ਕਿਉਂ ਨਹੀਂ ਮੇਰੇ ਗੱਲ ਹੋ ਰਹੀ ਹੈ ਕਿਉਂ ਮੈਂ ਤਾਂ ਨਾ ਮੈਂ ਗੱਲ ਨੂੰ ਕਰੂਗਾ देखो ਉਹਦੇ ਪਿਛਲੇ ਪਾਸੇ ਇੱਕ ਰੇਲਵੇ ਦਾ ਕੰਡਾ ਨਾਲ ਹੈ ਜਿੱਥੇ ਨਾਲੇ ਦਾ ਬਹੁਤ ਬੁਰਾ ਹਾਲ ਹੋਇਆ ਹੈ ਤਾਂ ਉਹਨਾਂ ਦੀ ਸਫਾਈ ਕਰਵਾਈ ਜਾਵੇ ਫੋਨ ਕਰਕੇ
हर साल असि कार पिछे तो ही करवाने गमले रख के ग्रीन बेल्ट किया जाए ताकि आने जाने लोगों वधिया तरीके नाल देखने नूं बैठ जाए सुपर सेक्शन मशीन का यह हाले तक काम नहीं हुआ चार महीने हो गए जबकि पूरा एरिया ही सीवरेज के नाम भरया पाया गोविंदगढ़ ओल्ड जवान नगर आदि नगर है एक मेयर साहब जैसन बर्ग का जरा सर्टिफिकेट का काम है सुविधा सेंटर दिता है लोगों को इतनी परेशानी आ रही है जो कि किसी ने भी अपना एक बर्थ सर्टिफिकेट या डेथ सर्टिफिकेट बनवाना हो पहला साल को ही जाकर सुविधा सेंटर तो टोकन नंबर लेना पैदा यह मैं चाहवा सुविधा सेंटर तो द्वारा कारपोरेशन के आना चाहिए ताकि लोगों को यह दिक्कत का सामना ना करना पड़े ਮੈਂ ਕਹਿ ਰਿਹਾ ਆਪਣੀ ਕੰਪਲੇਂਟ ਲਾਜ ਕਰਾਓ ਤੇ ਨੰਬਰ ਲਿਖ ਕੇ ਫੋਨ ਨੰਬਰ ਲਿਖ ਕੇ ਨੰਬਰ ਲਾਜ ਲਿਖੇ ਹੁੰਦੇ ਆ
ਤੇ ਉਹਨੂੰ ਕੰਪਲੇਂਟ ਐਂਟਰ ਕਰਾ ਕੇ ਐਕਸ਼ਨ ਕੋਲ ਨੰਬਰ ਲੈ ਕੇ 8 ਦਿਨ ਬਾਅਦ 7-8ਵੇਂ ਦਿਨ ਉਹਨੂੰ ਰਿਪੀਟ ਕਰ ਲਓ ਉਸ ਤੋਂ ਬਾਅਦ ਮੇਰੇ ਕੋਲ ਆ ਜਾਓ ਇੱਕ ਸਰ ਹੋਰ ਕਾਰਪੋਰੇਸ਼ਨ ਦੀਆਂ ਜਿਹੜੇ ਦੁਕਾਨਾਂ ਨੇ 22 ਨੰਬਰ ਵਾਰਡ ਦਿੰਦਾ ਉਹ ਦੁਕਾਨਾਂ ਅੱਗੋਂ ਜਿਹੜਾ ਕਿਰਾਏਦਾਰ ਉਹਨੇ ਸਬਮਿਟ ਕਰ ਦਿੱਤੇ ਨੇ ਦੋ ਦਿਨ ਰਾਈ ਮੈਂ ਕੰਪਲੇਂਟ ਵੀ ਕਰ ਚੁੱਕਾ ਉਹਨੇ ਉਹ ਕਿਰਾਇਆ ਵੀ ਨਹੀਂ ਦੇ ਰਿਹਾ ਤੈਨੂੰ 5000 ਮਹੀਨੇ ਦੇ ਕਿਰਾਏ ਤੇ ਦੁਕਾਨ ਚੜਾ ਦਿੱਤੀ ਠੀਕ ਆ ਮੈਡਮ ਜੀ ਆਪਾਂ ਨੈਕਸਟ ਮੀਟਿੰਗ ਤੇ ਰਿਪੋਰਟ ਕਰਾਂਗੇ ਉਹ ਦੁਕਾਨਾਂ ਕਿਹੜੇ ਜਿਹੜੇ ਏਰੀਆ ਦੇ ਦੁਕਾਨਾਂ ਜਿਹੜਾ ਹੈ ਇੱਕ ਕਿਹੜੇ ਗੜੇ ਦੀ ਦੁਕਾਨਾਂ ਕੰਪਲੀਟ ਹੋ ਗਈਆਂ ਡਿਸਪੈਂਸਰੀ ਦੇ ਬਾਅਦ ਦੀ ਡਿਸਪੈਂਸਰੀ ਇੱਕ ਗੱਲ ਨਹੀਂ ਗੜੇ ਦੀ ਡਿਟੇਲ ਰਿਪੋਰਟ ਅਗਲੀ ਮੀਟਿੰਗ ਚ ਆ ਜਾਏਗੀ ਜਿੰਨਾ ਸ਼ਹਿਰ ਚ ਦੁਕਾਨਾਂ ਏਰੀਆ ਦਾ ਉਹ ਰਿਪੋਰਟ ਆ ਜਾਏਗੀ ਸਰ ਇੱਕ ਮਿੰਟ ਸਰ ਇੱਕ ਮਿੰਟ ਤੋਂ ਸਰ ਇੱਕ ਸੰਸਥਾ ਹੈਗੀ ਹੈ ਜਿਹੜੀ ਹਰ ਮਹੀਨੇ ਹਰ ਹਫਤੇ ਆਪਣੇ ਕੋਲ ਪੈਸੇ ਪਵਾ ਕੇ ਪਲਾਕੇਸ਼ਨਸ ਨੂੰ ਪਾਣੀ ਦਿੰਦੀ ਹੈ ਭਾਈ ਕਨਈਆ ਦੀ ਸੋਸਾਇਟੀ ਹੈ ਅਰਬਨ ਸੇਫ ਫੇਸ 2 ਉਹ ਹਰ ਸੰਡੇ ਉਹਨਾਂ ਨੇ ਪਿਛਲੀ ਵਾਰੀ 1000 ਦੇ ਵੀਕਲੀ ਪਲਾਨ ਲਾਇਆ ਸੀ ਗੜੇ ਆਲੇ ਦੁਆਲੇ ਸੋਸਾਇਟੀ ਦੇ ਵਿੱਚ ਕਾਫੀ ਅੱਛਾ ਉਹ ਪਾਣੀ ਲੋਕਾਂ ਨੂੰ ਦੇ ਰਹੇ ਤੇ ਪਲਾਕੇਸ਼ਨਸ ਨੂੰ ਕਾਫੀ ਪਲਾਨ ਹੋਏ ਮੈਂ ਚਾਹਨਾ ਉਦਾਂ ਦੀ ਸੋਸਾਇਟੀਆਂ ਨੂੰ ਇੱਥੇ ਸੱਦ ਕੇ ਸਮਾਨਤ ਵੀ ਕੀਤਾ ਜਾਵੇ ਤੇ ਉਹ ਨਾਲ ਨਾਲ ਅਗਲੇ ਜਿਹੜਾ ਮੈਡਮ ਨੇ ਕਿਹਾ ਪਲਾਂਟੇਸ਼ਨ ਲਵਾਉਣ ਦੀ ਦੇਖੋ ਮਿੰਟੋ ਜੀ ਇਦਾਂ ਦੀ ਕੋਈ ਪਰੰਪਰਾ ਨਹੀਂ ਹੈ ਇੱਥੇ ਸਮਾਨਦੇ ਅਸੀਂ ਮੈਂ ਤੁਹਾਡੇ ਨਾਲ ਚੱਲੂੰਗਾ ਉੱਥੇ ਜਾ ਕੇ ਸਮਾਨ ਕਰਿਆਵਾਂਗੇ ਆਪਾਂ ਜੇ ਆਪਾਂ ਹੌਸਿਸ ਕਰਦੇ ਬਟ ਹੌਸ ਸਾਰੇ ਬੈਠੇ ਨੇ ਕੋਈ ਪ੍ਰੋਬਲਮ ਨਹੀਂ ਇਦਾਂ ਦੇ ਉਸ ਨੂੰ ਹੋਰ ਲੋਕ ਹੋਣਗੇ ਵੀ ਲੋਕੀ ਜੇ ਕੋਈ ਗੱਲ ਤਾਂ ਪੁੱਛਣਾ ਮੈਨੂੰ ਮੈਨੂੰ ਕੋਈ ਜਾਣਕਾਰੀ ਨਹੀਂ ਇਦਾਂ ਅਸੀਂ ਕਰਸਨ ਕਰਸਨ ਜੇ ਕਰਸਨ ਤਾਂ ਜ਼ਰੂਰ ਕਰਾਂਗੇ ਠੀਕ ਹੈ ਜੀ ਇੱਕ ਮਿੰਟ ਸਾਡੇ ਕੋਲ ਅੱਜ ਤੱਕ ਸਾਡੇ ਕਿੰਨੀ ਵਾਰੀ ਬੈਂਚ ਨੇ ਬੈਠਾ ਜੀ ਦੂਜੀ ਨਾ ਤਾਂ ਬੈਂਚ ਮਿਲਦੇ ਨੇ ਔਰ ਡਾਕਟਰ ਸਾਹਿਬ ਬੈਠੇ ਨੇ ਇਹਨਾਂ ਨੇ ਕਿਹਾ ਸੀ ਪਹਿਲਾ ਜਲੰਧਰ ਦਾ ਮੇਰੇ ਖਲ ਮੇਰਾ ਵਾਰਡ ਹੈ ਜਿਹਦੇ ਚ ਕੋਈ ਸਫਾਈ ਸੇਵਕ ਪੱਕਾ ਹੈ ਨਹੀਂ ਔਰ 95% ਪਾਣੀ ਦੇ ਬਿੱਲ ਜਿਹੜੇ ਅਰਬਨ ਸੇਫ ਤੁਸੀਂ ਗੱਲ ਅਰਬਨ ਸੇਫ ਦੀ ਕਰ ਰਹੇ ਹੋ ਮੇਰਾ ਵਾਰਡ ਜੀ ਅਰਬਨ ਸੇਫ ਗੱਲ ਕਰ ਰਹੇ ਹੋ 24 ਨੇ ਅਰਬਨ ਸੇਫ ਫੇਸ 1 ਅੱਧਾ ਫੇਸ 2 ਵੀ ਹੈਗਾ ਜਿਹੜਾ ਕੰਨਿਆਂ ਵਾਲੀ ਲੇਬਰ ਕਲੋਨੀ ਹੌਸੀ ਮੋੜ ਐਮਐਨ ਕੰਨਿਆਂ ਵਾਲੀ ਲੇਬਰ ਰੋਡ ਦੇ ਬਾਕੀ ਸਾਰੇ ਸਲੀਪਰ ਆ ਗਏ ਨੇ ਅਰਬਨ ਸੇਫ ਨਹੀਂ ਹੈ ਸਰ ਪੁੱਛੋ ਡਾਕਟਰ ਸਾਹਿਬ ਨੂੰ 24 ਨੰਬਰ ਵਾਰਡ ਪੱਕਾ ਹੈ ਹੀ ਨਹੀਂ ਸਾਡੀ ਗੱਲ ਸੁਣੀ ਜਾਏ ਜੀ ਬਹੁਤ ਧੰਨਵਾਦੀ ਹੈ ਕਿ ਪਹਿਲੀ ਵਾਰ ਇਹ ਪਰੰਪਰਾ ਤੁਸੀਂ ਚਲਾਈ ਅਸੀਂ ਤਹਿ ਦਿਲੋਂ ਤੁਹਾਡੇ ਧੰਨਵਾਦੀ ਹਾਂ ਪਰ ਗੱਲ ਇੱਕ ਵਾਰੀ ਇਹ ਹੈ ਬਈ ਅਸੀਂ ਤੁਹਾਡਾ ਕਿਸ ਤਰ੍ਹਾਂ ਸਾਥ ਦੇ ਸਕਦੇ ਹਾਂ ਡਿਵੈਲਪਮੈਂਟ ਨੂੰ ਕਰਨ ਵਾਸਤੇ ਉਹਦੇ ਵਾਸਤੇ ਮੈਨੂੰ ਤੁਹਾਨੂੰ ਇਹ ਸੁਝਾਅ ਦੇਵਾਂਗਾ ਕਿ ਜ਼ੀਰੋ ਓਵਰ ਸ਼ੁਰੂ ਕਰਨ ਤੋਂ ਪਹਿਲਾਂ ਵਾਰਡ ਵਾਈਜ਼ ਹਰ ਬੰਦੇ ਨੂੰ ਸਿਰਫ 2 ਮਿੰਟ ਦਾ ਮੌਕਾ ਦਿੱਤਾ ਜਾਵੇ 2 ਮਿੰਟ ਦੇ ਅੰਦਰ ਜਿੰਨੀ ਵੀ ਉਹਨੇ ਆਪਣੀ ਇਲਾਕੇ ਦੀ ਜਾਂ ਕਾਰਪੋਰੇਸ਼ਨ ਦੇ ਸੰਬੰਧ ਕੋਈ ਵੀ ਉਹਦੀ ਡਿਮਾਂਡ ਹੈ ਉਹ ਤੁਹਾਡੇ ਸਾਹਮਣੇ ਫੈਸਲਾ ਕਰਦਾ ਹੈ ਸਾਰੀ ਤਿਆਰ ਹੈ
ਪਰਚੀ ਲੈ ਲਈ ਠੀਕ ਹੈ ਬਿਲਕੁਲ ਬਿਲਕੁਲ ਠੀਕ ਹੈ ਸੀਰੀਅਲ ਵਾਈਜ਼ ਨੰਬਰ ਵਾਈਜ਼ ਬੁਲਾਇਆ ਜਾਏ ਪਰਚੀ ਲੈ ਜਾਏ ਬੱਚਾ ਵਾਲੇ ਬਿਲਕੁਲ ਲੈ ਜਾਏ ਬਾਅਦ ਵਿੱਚ ਇਹਨਾਂ ਦਾ ਵੀ जो बनिया नगर निगम की तकरीबन 55 एकड़ जमीन करीब उस आई जिमीदार ने अनाउंसमेंट के केस किए लोअर कोर्ट के विचों केस जीते हाई कोर्ट तो जीते सुप्रीम कोर्ट चो भी जिमीदार केस जीते कि जेडे संबंधित स्टाफ मैंबर है वो हाउस के दसन जी कि करोड़ों रुपए के राशि बननी है नगर निगम की ट्रस्ट के वालों ये वास्ते इन्होंने की किया ये अपने काम को कितने तक लैके गए क्योंकि जी हूँ सुप्रीम कोर्ट के वालों राशि दी जा रही है जिमीदारों बीमारी का असर घर खाली प्लाटा शुरू होंगे खाली प्लाटा जी गंदगी पई है उतो जो मच्छर पैदा होंगे ज्यादातर जो खाली प्लाट है इन्हों के चलान किए जाए बेनती करांगा कि वो ट्यूबवेल का काम जल्दी शुरू कराया जाए ताकि लोगों को जल्दी जल्दी साफ सुथरा पानी पीने वाला अपने इलाके में मुहैया कर सके मेरी यही ट्यूबवेल का काम सारा टेंडर लगा हुआ है शिफ्टिंग के वास्ते मैं एप्लीकेशन दी है ਮੇਰੇ
ਅਗਲੇ ਕਹਿੰਦੇ ਐਫਐਮ ਮੀਟਿੰਗ ਨੂੰ ਚੇਂਜ ਕਰਕੇ ਭੇਜ ਦਾਂਗੇ ਧੰਨਵਾਦ ਮੈਂ ਸਰ ਖਾਲੀ ਪਲਾਟਾਂ ਦੇ ਚਲਾਨ ਕੱਟਣ ਤੋਂ ਪਹਿਲੇ ਉਹਨਾਂ ਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਜਾਵੇ ਔਰ ਜਾਂ ਜੇ ਉਸ ਪੇਪਰ ਦੇ ਵਿੱਚ ਕੋਈ ਸਟੇਟਮੈਂਟ ਹੈ ਤਾਂ ਇੱਕ ਨੰਬਰ ਪਤਾ ਨੋਟ ਦਿੱਤਾ ਜਾਵੇ बहुत ही कार्योग कमिश्नर साहब जड़े के आज चार्ज लेके बैठे रहे थे पहला मैं अपने वालों से सारे कौंसल से बना ने उनका वेलकम करता और सेकंड कौंसल से बना उनको एक बेनती करता मेयर साहब जड़ी बहुत जरूरी है कि इथे नगर निगम के लिए पानी की टैंकियां मैंने आज पता लगा कि 2017 के विच दिसंबर महीने से इथे बिल्लियां भरीयां सी और आज तक कोई सफाई नहीं हुई और ਹੁਣੇ ਮੈਨੂੰ ਜਿਹੜਾ ਮੇਨਟੇਨੈਂਸ ਦੀ ਦੇਖਦਾ ਠੇਕੇਦਾਰ ਉਹਦਾ ਫੋਨ ਵੀ ਆਇਆ ਬੈਠੇ ਬੈਠੇ ਕਿ ਡਾਕਟਰ ਸ਼੍ਰੀ ਕ੍ਰਿਸ਼ਨ ਜੀ ਨੂੰ ਦੱਸਿਆ ਗਿਆ ਸੀ ਪਰ ਅੱਜ ਤੱਕ ਉਹਦੀ ਕੋਈ ਸਫਾਈ ਨਹੀਂ ਹੋਈ ਉਹ ਅਸੀਂ ਦੇਖ ਲਓ ਕਿਸ ਤਰ੍ਹਾਂ ਦਾ ਪਾਣੀ ਪੀ ਰਹੇ ਔਰ ਇਹਦੇ ਬਾਰੇ ਤੁਸੀਂ ਪਹਿਲਾਂ ਤਾਂ ਇਹਨਾਂ ਨੂੰ ਪੁੱਛੋ ਜੀ ਜਦੋਂ ਕਰਵਾਈ ਦੱਸੋ ਮੈਨੂੰ ਹੁਣ ਠੇਕੇਦਾਰ ਕਹਿੰਦਾ ਚਾਰ ਮਹੀਨੇ ਦੇ ਹੱਥ ਨਹੀਂ ਲਾਇਆ ਮੇਰੇ ਵੱਲੋਂ ਜਗ੍ਹਾ ਬਈ ਹੁਣ ਮੈਂ ਇਹ ਤੁਹਾਨੂੰ ਕਹਿਣਾ ਚਾਹਾਂਗੇ ਕਿ ਪ੍ਰਪੋਜ਼ਲ ਬਣਾ ਕੇ ਉੱਥੇ ਡੰਪ ਸ਼ਿਫਟ ਕੀਤਾ ਜਾਵੇ ਔਰ ਇਹਦੇ ਲਈ ਤੁਸੀਂ ਡਾਕਟਰ ਸ਼੍ਰੀ ਕ੍ਰਿਸ਼ਨ ਨੂੰ ਸ਼ਾਇਦ ਨੂੰ ਕਿਹਾ ਕੀਤਾ ਵੀ ਦਿੱਤੀ ਨਾ ਨੈਕਸਟ ਮੀਟਿੰਗ ਤੋਂ ਪਹਿਲਾਂ ਤੁਸੀਂ ਦੱਸ ਦਿਓ ਤੇ ਇਹੀ ਗੱਲ ਮੈਡਮ ਗਰੋਵਰ ਨੇ ਕੀਤੀ ਜੇ ਉਹ ਡੰਪ ਆਂਦੇ ਫਿਰ ਤੁਹਾਨੂੰ ਦੱਸ ਦਿਓ ਔਰ ਇੱਕ ਮੇਰੀ ਬੇਨਤੀ ਸਾਰੇ ਕੌਂਸਲ ਸਹਿਬਾਨਾਂ ਨੂੰ ਜੀ ਇੱਥੇ ਸਾਰੇ ਕੌਂਸਲ ਸਹਿਬਾਨ ਜਿਹਦੇ ਵਿੱਚ ਕੋਈ ਵਕੀਲ ਵੀ ਨੇ ਡਾਕਟਰ ਨੇ ਇੰਡਸਟਰੀਅਲ ਨੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਕਾਰਪੋਰੇਸ਼ਨ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਨਿਕਲ ਗਈ ਔਰ ਮੇਰੀ ਬੇਨਤੀ ਹੈ ਮੇਰੇ ਵੱਲੋਂ ਵੀ ਮੇਅਰ ਸਾਹਿਬ ਵੱਲੋਂ ਵੀ ਔਰ ਸੀਨੀਅਰ ਡਿਪਟੀ ਮੇਅਰ ਸਾਹਿਬ ਵੱਲੋਂ ਵੀ ਕਿ ਤੁਸੀਂ ਸਾਨੂੰ ਕੁਝ ਸੁਜੈਸ਼ਨ ਦਿਓ ਜਿਹਦੇ ਅਸੀਂ ਰੈਵਨਿਊ ਵਧਾ ਸਕੀਏ ਆਪਣਾ ਔਰ ਇਹ ਕਾਇਲੀ ਜ਼ਰੂਰ ਲੈ ਕੇ ਲਿਆਈਓ ਅਗਲੀ ਹਾਊਸ ਦੀ ਮੀਟਿੰਗ 'ਚ ਇਹ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਔਰ ਤੁਸੀਂ ਬਹੁਤ ਪੜ੍ਹੇ ਲਿਖੇ ਸੂਝਵਾਨ ਹੋ ਇਹ ਤਾਂ ਜਿਹੜੀਆਂ ਬਿੱਲੀਆਂ ਦੇ ਆਏ ਸੀ ਕੋਈ ਸਾਹਿਬ ਆਏ ਸੀ ਔਰ ਸੈਕਿੰਡ ਜਿਹੜੀ ਬੜੀ ਮੇਨ ਗੱਲ ਹੈ ਜੀ ਮੈਂ ਇੱਕ ਮੇਅਰ ਸਾਹਿਬ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ 2010 ਦੇ ਵਿੱਚ ਸਾਡੇ ਕੋਲ ਇੱਕ ਕੈਮਰਿਆਂ ਦੀ 1,63,00,000 ਰੁਪਈਆ ਸਾਨੂੰ ਆਇਆ ਸੀ ਕਾਰਪੋਰੇਸ਼ਨ ਔਰ ਉਹ ਪੈਸਾ ਅੱਜ ਤੱਕ ਇੱਥੇ ਬੈਂਕ ਦੇ ਵਿੱਚ ਪਿਆ ਔਰ ਜਿਹੜਾ ਅੱਜ 2,44,00,000 ਰੁਪਈਆ ਬਣ ਚੁੱਕਾ ਔਰ ਇਹ ਮੈਨੂੰ ਲੱਗਦਾ ਕਿ ਤੁਹਾਡੇ ਕਿਸੇ ਵੀ ਡਿਪਾਰਟਮੈਂਟ ਦੇ ਬੰਦਿਆਂ ਨੇ ਨਾ ਤੁਹਾਨੂੰ ਅੱਜ ਤੱਕ ਦੱਸਿਆ ਨਾ ਤੁਹਾਨੂੰ ਔਰ ਮੇਰੀ ਬੇਨਤੀ ਹੈ ਕਿ ਇਸ ਪੈਸੇ ਨੂੰ ਕਿਤੇ ਯੂਜ਼ ਕੀਤਾ ਜਾਵੇ ਕਿਤੇ ਕੰਮ ਆਇਆ ਜਾਵੇ ਔਰ ਸਮਾਰਟ ਸਿਟੀ ਦੀ ਤਾਂ ਸਾਡਾ ਕੋਈ ਪ੍ਰਪੋਜ਼ਲ ਚੱਲੀ ਨਹੀਂ ਗਈ ਇਹਨੂੰ ਪਲੀਜ਼ ਚੈੱਕ ਕਰਵਾ ਕੇ ਔਰ ਸੈਕਿੰਡ ਗੱਲ ਜੀ ਲਾਈਟ ਦੀ ਜਿਹੜੀ ਲਾਈਟ ਦੀ ਪ੍ਰੋਸੀਡਿੰਗ ਦੀ ਗੱਲ ਹੋ ਰਹੀ ਸੀ ਹੁਣੇ ਔਰ ਮੈਂ ਮੇਅਰ ਸਾਹਿਬ ਨੂੰ ਇਹ ਸਾਰਿਆਂ ਵੱਲੋਂ ਬੇਨਤੀ ਕਰਦਾ ਕਿ ਤੁਸੀਂ ਜਲਦੀ ਤੋਂ ਜਲਦੀ ਕਮੇਟੀਆਂ ਗਠਿਤ ਕਰੋ ਚਾਹੇ ਉਹ ਲਾਈਟ ਦੇ ਓਐਨਐਮ ਦੀਆਂ ਬੀਐਨਐਮ ਦੀਆਂ ਜਾਂ ਤੈਅ ਵਜਾਰੀ ਦੀਆਂ ਔਰ ਕੌਂਸਲ ਸਹਿਬਾਨਾਂ ਨੂੰ ਉਸ ਕਮੇਟੀਆਂ ਦੇ ਵਿੱਚ ਲਾ ਕੇ ਤੁਸੀਂ ਇਹਦੇ ਨਾਲ ਰਿਪੋਰਟ ਕਰੋ ਇਹ ਬਹੁਤ ਜ਼ਰੂਰੀ ਹੈ ਜੀ ਤੁਸੀਂ ਇਕੱਲੇ ਭਾਰ ਨਹੀਂ ਸਾਂਭ ਸਕਦੇ ਔਰ ਇਹਨਾਂ ਕੌਂਸਲਾਂ ਨੂੰ ਕਮੇਟੀਆਂ ਗਠਿਤ ਕਰਾਇਆ ਗਿਆ ਅਸੀਂ ਦੋ ਚਾਰ ਗੱਲਾਂ ਹੀ ਮੈਂ ਕਹਿਣੀਆਂ ਸੀ ਬਾਕੀ ਤੁਸੀਂ ਸਾਰੇ ਸਿਆਣੇ ਹੋ ਜੀ ਹਰ ਚੀਜ਼ ਨੂੰ ਸਮਝਦੇ ਮੇਅਰ ਸਾਹਿਬ ਕ੍ਰਿਸ਼ਨਾ ਸਾਹਿਬ ਥੋੜੇ ਜਿਹੇ ਮੁੱਦੇ ਆ ਜੀ ਜਿੱਦਾਂ ਕਪੂਰਥਲਾ ਰੋਡ ਤੋਂ ਸਬਜ਼ੀ ਮੰਡੀ ਨੂੰ ਸੜਕ ਜਾਂਦੀ ਹੈ ਉਹਦੇ ਸੈਂਟਰਮੈਂਟ ਦੇ ਵਿੱਚ ਇੱਕੋ ਹੀ ਬੋਲ